हार्ट गोज आउट टू दिस गर्ल टू, क्योंकि जो अपनी स्टोरी सुना रही है और जिस पोजीशन छून हैगी है, पहले तो फर्स्ट ऑफ ऑल मैं ये भी जरूर कहूँ कि लेट्स नॉट बी जस्ट जजमेंटल. यू नो, कई बार असं किसी को मिलते हैं, मैं खुद अपने आप को इंक्लूड कर दी कि किसी को मिलते हैं उन्होंने पोजिशन अगर करंट देखिए तो अभी कहते हैं हाँ इन्होंने इंज क्यों होया, इन्होंने ये क्यों किया, ये इंज क्यों कर रहे हैं. बट पिछली स्टोरी ना जानते हुए असं बड़ा कुछ एक धारना जी मन च बना लें. और साडा ये प्रोग्राम इसी एक उद्देश नाल असी शुरू किया होया और कट्ठे बैठते हैं कि एक दूजे नू याद कराना है कि जजमेंटल ना होइए. ये जिस तरह अपनी स्टोरी शेयर कर रहे हैं, कहिंदे ने 17 साल हो गए इत्थे आए इन्हां नू, एंड जो आए सी शी वॉज 22 ईयर्स ओल्ड, यंग गर्ल. और कहिंदे कोई मेरा रिश्तेदार इत्थे नहीं सी, मेरा विआह होया और मैनू मापिया ने कल्ला इत्थे भेजता, उत्थे विआह किया इंडिया एंड इत्थे नाल ही भेजता. जदों ट्रैवल कीती है मुंडे वालियां दी फैमिली तो अलग थोड़ी जी देर बाद ट्रैवल कीती है, बट कल्ली ट्रैवल कीती है. सो कह रहे जदों पहुंची तो रियलाइज़ किया कि कोई लैंड नहीं आया होया, कुछ नहीं. सो जदों पूरा जो एड्रेस ते पहुंचे, कोई चा नहीं, उत्थे बिल्कुल इंज लगे जिवें मातम छाया होया. समझ ही आई कि मुंडा कहिंदा कि मैं कोई लेना देना नहीं है, मैं कोई व्याह व्यू नहीं करना सी और जो भी होया गलत होया. सो लोंग स्टोरी शॉर्ट, क्योंकि पुरानी गल हो चुकी है, सिर्फ शेयर की उन्होंने कि उस दिन तो पेरेंट्स वालों कोई ज़्यादा सपोर्ट नहीं सी, एक मीडियोकर फैमिली सी और बाहर कोई नहीं सगा उन्हों का. तो जो भी उन्होंने चाचे ताए किसी ने कॉन्टैक्ट दिता उत्थे पहुँचे ताकि एटलीस्ट एकदम तक कोई सपोर्ट मिले कि जाना कितने. सो जिन्होंने सपोर्ट दिती इतने किसी के जान पछाण वाले चो उन्होंने हेल्प की, शी इज़ ग्रेटफुल टू दैम, क्योंकि इन्ह उन्होंने कोई प्रो बोनो जोड़े कि फ्री अटर्नीज़ होंगे उन्होंने कॉन्टैक्ट देता, एज वैल एज उन्होंने कहा कि तू मेरे को हफ्ता रह सकती है. सो कहते तीन चार दिन बाद ही काफ़ी मैं पता लगे कि नहीं, मैं होर दो दिन भी नहीं रह सकती. सो तीन चार दिन के बाद ही उन्होंने एक तरह नाल इशारा किया कि हूँ बहुत है, तुम इतने रह लियो, हूँ तो अपना अरेंजमेंट करना पेगा. एंड सिंस दैन शी इज़ ऑन हर ओन, अपने बलबूते के उत्ते नैक्सट 3 ईयर्स कहते हैं कि मैं बहुत कुछ किया थैंक्स टू जी अटर्नी से जी कोई ऑर्गनाइजेशन से जिन्होंने इन्होंने हेल्प की. सो राइट नाउ लीगल स्टैटस बिल्कुल ठीक है, शी इज़ ऑलरेडी अ सिटीजन ऑफ अमेरिका. उतों पहले ग्रेजुएट होके आए सी इंडिया तो, सो आके इन्होंने थोड़ी बहुत पढ़ाई भी की, कोई प्रोफेसनल वोकेशनल एक्चुअली कोर्स किया, नाल जॉब की. एंड तीन चार साल खूब कहते मैं मेहनत की एंड दैन यू नो किराए ते लै लिया कर, और विद इन 5 ईयर्स शी हैड हर ओन अपार्टमेंट. सो अपार्टमेंट भी लै लिया 5 साल और यू नो चलता रहा. कहीं 6 साल हो गए इतने आए नू, मैंने लगता सी मैंने किसी का लेना देना नहीं है, बस अपनी जिंदगी एक क्वाइट जी अपने आप दे विच जिंदगी बितानी शुरू करती. इंडिया नहीं गए, जा सकते सी, बट कुछ गिला सिगा अपने आप तो भी और लग्या कि किसी नाल कुछ लेना देना नहीं है. एंड 6 साल बाद कोई एक इंसान इन्हों इंज मिलिया, बंदा मिलिया जड़ा इन्हों तो देखण विच उम्र विच इन्हों लगता है कि वड्डा सी. सो इन्ना एकदम इमीजिएट नहीं लग्या कि कोई लाइफ पार्टनर या इस तरह, बट समहाउ जिस तरह दोस्ती हुई उन्हें पहले तो यही शेयर किया कि उन्हों की स्टोरी भी इन्हों सिमिलर इन्हों सिमिलर सी कि बई वो इतने आए से विआह करन बट कुड़ी ने इनकार करता. सो डिफरेंस ये कि उन्हों का विआह होया नहीं होया सी, वो आए और उन्होंने देखा कि कुड़ी इंट्रस्टिड नहीं है. सो ही वॉन्टिड टू मेक इट मेक अ लिविंग हेयर, अमेरिका नो अपना घर बनाना चाहते सी. सो उस एफर्ट्स के लग गए, बट ये कहें कि समहाओ मैनू सिंपथी सी उन्होंने और मैं उन्होंने एक तरह नाल सपोर्ट किया. और सिंस इन्हों को घर से सारा कुछ सगा कट्ठे रहन लग गए. कट्ठे रहन तो बाद एक अच्छा रिलेशनशिप हो गया, वो 7-8 साल इन्हों तो व्डे ने. एंड हूँ उन्होंने को भी यू नो ही इज़ ऑलसो अ सिटीजन, सब कुछ है,
ਬਟ ਜੋ ਇਹ ਸ਼ੇਅਰ ਕਰ ਰਹੇ ਨੇ ਕਿ ਹੁਣ ਹਾਲੇ ਵੀ ਉਸੇ ਤਰ੍ਹਾਂ ਰਹਿੰਦੇ ਨੇ, ਇਹਨਾਂ ਦੇ ਘਰ ਰਹਿੰਦੇ ਨੇ, ਔਰ ਕੁਛ ਇਹਨਾਂ ਸਾਲਾਂ ਦੇ ਵਿੱਚ ਉਹਨਾਂ ਨੇ ਆਪਣੀ ਬੜੀ ਪੋਜੀਸ਼ਨ ਬਣਾ ਲਈ ਹੈ ਕਮਿਊਨਿਟੀ ਦੇ ਵਿੱਚ, ਉਹਨਾਂ ਦਾ ਬੜਾ ਨਾਮ ਹੈ, ਹੋਰ ਵੀ ਨਾਮ ਹੈ, ਹੀ ਇਜ਼ ਅ ਪੋਪੂਲਰ ਫਿਗਰ ਨਾਓ, ਬਾਹਰ ਦੇ ਬੰਦੇ ਉਹਨਾਂ ਨੂੰ ਜਾਣਦੇ ਨੇ, ਪਰਸਨਲ ਲਾਈਫ ਆਫਕੋਰਸ ਨਾ ਉਹ ਸ਼ੇਅਰ ਕਰਦੇ ਨੇ, ਨਾ ਕਿਸੇ ਨੂੰ ਪਤਾ ਹੈ ਕਿ ਕੀ ਹੋ ਰਿਹਾ, ਬਟ ਇਹਨਾਂ ਦਾ ਕਹਿਣਾ ਹੈ ਕਿ ਜਦ ਵੀ ਇਹਨਾਂ ਨੇ ਕਦੀ ਇਹ ਚੀਜ਼ ਸ਼ੇਅਰ ਕੀਤੀ ਹੈ ਕਿ ਅਸੀਂ ਮਤਲਬ ਇਕੱਠੇ ਤਾਂ ਹੈ ਹੀ ਹਾਂ, ਵਾਈ ਨੋਟ ਗੈਟ ਮੈਰਿਡ, ਕਿ ਉਸ ਤਰ੍ਹਾਂ ਦਾ ਕੋਈ ਸਵਾਲ ਹੀ ਨਹੀਂ ਆ ਰਿਹਾ, ਕਿਉਂਕਿ ਉਹ ਇਹਨਾਂ ਨੂੰ ਬਾਹਰ ਕਿਤੇ ਵੀ ਇਨਾ ਵੇ ਪਬਲਿਕ ਦੇ ਵਿੱਚ ਨਾਲ ਨਹੀਂ ਲੈ ਕੇ ਜਾਂਦੇ, ਇੰਟਰੋਡਿਊਸ ਨਹੀਂ ਕਰਦੇ ਕਿ ਮੇਰੀ ਫਰੈਂਡ ਹੈ ਜਾਂ ਮੇਰੀ ਯੂ ਨੋ ਅਪਾਰਟਮੈਂਟ ਮੇਟ ਹੈ, ਅਸੀਂ ਇਕੱਠੇ ਰਹਿ ਰਹੇ ਹਾਂ ਜਾਂ ਮੈਂ ਰਿਲੇਸ਼ਨਸ਼ਿਪ 'ਚ ਹਾਂ, ਗਰਲਫਰੈਂਡ ਹੈ, ਕਿਸੇ ਤਰ੍ਹਾਂ ਇੰਟਰੋਡਿਊਸ ਨਹੀਂ ਕਰਦੇ। ਔਰ ਰਿਲੇਸ਼ਨਸ਼ਿਪ ਕਹਿੰਦੇ ਬਹੁਤ ਅੱਛਾ ਹੈ, ਮੈਨੂੰ ਵੀ ਉਹਨਾਂ ਦੀ ਬਹੁਤ ਸਪੋਰਟ ਹੈ, ਬਹੁਤ ਧਿਆਨ ਰੱਖਦੇ ਹੈ ਮੇਰਾ, ਬਟ ਸਮ ਹਾਓ ਕੋਈ ਫਿਊਚਰ ਨਹੀਂ ਲੱਗ ਰਿਹਾ ਇਸ ਰਿਲੇਸ਼ਨਸ਼ਿਪ ਦੇ ਵਿੱਚ। ਦੂਸਰੇ ਪਾਸੇ ਇਹ ਵੀ ਕਹਿ ਰਹੇ ਨੇ ਕਿ ਵਿੱਚ ਇੱਕ ਵਾਰੀ ਜਾ ਕੇ ਉਹ ਇਹਨਾਂ ਨੂੰ ਪਤਾ ਲੱਗਿਆ ਕਿ ਉਹ ਉੱਥੇ ਕਿਸੇ ਹੋਰ ਨਾਲ ਰਿਲੇਸ਼ਨਸ਼ਿਪ ਵੀ ਰੱਖ ਰਹੇ ਸੀ। ਸੋ ਉਹ ਵੀ ਇਨ ਬਿਟਵੀਨ ਕੋਈ, ਜਦੋਂ ਮੈਂ ਜ਼ਿਆਦਾ ਇਸ ਚੀਜ਼ ਬਾਰੇ ਪੁੱਛਿਆ ਤਾਂ ਉਹ ਕਹਿੰਦੇ ਨੇ ਕਿ ਦੈਟਸ ਨੋਟ ਇੰਪੋਰਟੈਂਟ, ਮੇ ਬੀ ਯੂ ਨੋ ਉਹ ਚੀਜ਼ ਖਤਮ ਹੋ ਚੁੱਕੀ ਹੈ, ਉਹਨਾਂ ਦਾ ਉਹ ਵਾਲਾ ਰਿਲੇਸ਼ਨਸ਼ਿਪ ਵੀ ਖਤਮ ਹੋ ਚੁੱਕਾ ਹੈ, ਐਂਡ ਵੀਵ ਗੋਨ ਪਾਸਟ ਇਟ, ਅਸੀਂ ਉਹ ਚੀਜ਼ ਨੂੰ ਭੁੱਲ ਗਏ ਹਾਂ। ਬਟ ਰਾਈਟ ਨਾਓ ਜੋ ਇਹਨਾਂ ਦਾ ਦੁੱਖ ਹੈ ਔਰ ਜੋ ਇਹ ਸ਼ੇਅਰ ਕਰਨਾ ਚਾਹ ਰਹੇ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਮੈਨੂੰ ਕਿਤੇ ਲੈ ਕੇ ਨਹੀਂ ਜਾਂਦੇ, ਸੋ ਹੀ ਇਜ਼ ਨੋਟ ਰੀਅਲੀ ਇਨ ਅ ਵੇ ਇਜ਼ਹਾਰ ਨਹੀਂ ਕਰ ਰਹੇ ਪਬਲਿਕ ਨੂੰ, ਕਿਉਂਕਿ ਉਹ ਪਬਲਿਕ ਫਿਗਰ ਨੇ, ਦੁਨੀਆ ਨੂੰ ਉਹਨੂੰ ਇੱਕ ਬਹੁਤ ਸਵੀਟ, ਇੱਕ ਬਹੁਤ ਸਿਆਣਾ, ਇੱਕ ਯੂ ਨੋ ਸਾਰੀ ਦੁਨੀਆ ਚਾਹੁੰਦੀ ਹੈ ਜੋ ਵੀ ਜਾਣਦੀ ਹੈ ਕਮਿਊਨਿਟੀ ਦੇ, ਔਰ ਉਹ ਬਟ ਅੰਦਰੋਂ ਉਹ ਕੀ ਹੈਗੇ ਹੈ ਪਤਾ ਨਹੀਂ ਕਿਸੇ ਨੂੰ, ਔਰ ਇਹਨਾਂ ਨੂੰ ਲੱਗਦਾ ਕਿ ਝੂਠ ਦੀ ਜ਼ਿੰਦਗੀ ਇਨਫ ਹੋ ਗਈ, ਇਹਨਾਂ ਨੇ ਆਪਣੇ ਪੇਰੈਂਟਸ ਵੀ ਸਾਰਿਆਂ ਨਾਲ ਇੱਕ ਤਰ੍ਹਾਂ ਨਾਲ ਕਿ ਰਿਲੇਸ਼ਨਸ਼ਿਪ ਹੈ, ਪੇਰੈਂਟਸ ਬਹੁਤ ਅੱਛੇ ਹੈ, ਹਮੇਸ਼ਾ ਕੰਟੈਕਟ 'ਚ ਰੱਖਦੇ ਹੈ, ਬਟ ਨਾ ਉਹ ਨਾ ਉਹ ਆਉਂਦੇ ਨੇ ਇੱਕ ਵਾਰੀ, ਆਲ ਦੀਸ 17 ਈਅਰਸ ਦੇ ਵਿੱਚ ਸਿਰਫ ਇੱਕ ਜਾਂ ਦੋ ਵਾਰੀ ਇੰਡੀਆ ਗਏ ਹਾਂ, ਉਹ ਵੀ ਬਹੁਤ ਛੋਟਾ ਛੋਟਾ ਟ੍ਰਿਪ, ਲਾਈਕ 4 ਦਿਨ ਵਾਸਤੇ, ਹਫ਼ਤੇ ਵਾਸਤੇ, ਦੈਟਸ ਇਟ। ਸੋ ਕਹਿੰਦੇ ਨੇ ਕਿ ਦਿਲ ਹੀ ਨਹੀਂ ਕਰਦਾ ਜਾਣ 'ਤੇ, ਇੰਝ ਲੱਗਦਾ ਕਿ ਸਾਰੀਆਂ ਉਹ ਯਾਦਾਂ ਕਿ ਮੈਂ ਉਹ ਸਭ ਕੁਝ ਛੋੜ ਕੇ ਇੱਥੇ ਆਈ ਸੀ ਕੁਛ ਹੋਰ ਉਮੀਦ ਨਾਲ, ਔਰ ਕਿੱਥੇ ਦਾ ਕਿੱਥੇ ਕੀ ਬਣ ਗਿਆ। ਸੋ ਇੱਕ ਤਰ੍ਹਾਂ ਨਾਲ ਜੋ ਸਮਝ ਆਉਂਦੀ ਹੈ, ਜਿਸ ਤਰ੍ਹਾਂ ਕਹਿ ਰਿਹਾ ਕਿ ਇੱਕ ਰਿਲੇਸ਼ਨਸ਼ਿਪ ਨੇ ਜਿਹੜਾ ਕਿ ਸੋਸਾਇਟੀ ਨੇ ਸ਼ਾਇਦ ਕਬੂਲ ਨਹੀਂ ਕੀਤਾ ਹੋਇਆ, ਇਹ ਲੱਗਦਾ ਇਹਨਾਂ ਨੂੰ, ਇਹ ਉਹਦੇ ਵਾਸਤੇ ਕੰਫਰਟੇਬਲ ਨੇ, ਹੀ ਇਜ਼ ਸ਼ੀ ਇਜ਼ ਟੈਲਿੰਗ ਹਰ ਰਿਲੇਟਿਵਸ ਫੈਮਿਲੀ ਸਾਰਿਆਂ ਨੂੰ ਦੱਸ ਰਿਹਾ, ਪਰ ਸ਼ਾਇਦ ਉਹ ਬੰਦਾ ਜਿਹੜਾ ਹੈ ਉਹ ਨਹੀਂ ਦੱਸ ਰਿਹਾ, ਜੋ ਇਹਨਾਂ ਦਾ ਪਾਰਟਨਰ ਹੈ ਉਹ ਨਹੀਂ ਦੱਸ ਰਿਹਾ। ਸੋ ਇਹਨਾਂ ਨੂੰ ਇੱਕ ਤਰ੍ਹਾਂ ਨਾਲ ਇੱਕ ਘੁੱਟਣ ਮਹਿਸੂਸ ਹੋ ਰਹੀ ਹੈ ਇਸ ਰਿਲੇਸ਼ਨਸ਼ਿਪ ਦੇ ਵਿੱਚ, ਐਜ਼ ਵੈਲ ਐਜ਼ ਇਹ ਕਹਿ ਰਹੇ ਹਾਂ ਕਿ ਮੇਰਾ ਹੁਣ ਬੜੀ ਵਾਰੀ ਮੈਂ ਜਦੋਂ ਵੀ ਇਸ ਚੀਜ਼ ਬਾਰੇ ਜ਼ਿਕਰ ਕੀਤਾ ਹੈ ਤਾਂ ਉਂਝ ਕਦੀ ਲੜਾਈ ਨਹੀਂ ਹੁੰਦੀ, ਫਿਰ ਉਹ ਬਹੁਤ ਗੁੱਸਾ ਹੋ ਜਾਂਦਾ ਹੈ, ਬਹੁਤ ਗੁੱਸਾ ਹੋ ਜਾਂਦਾ, ਔਰ ਉਹਦਾ ਉਹ ਰੂਪ ਦਿਖਦਾ ਹੈ ਜਿਹੜਾ ਮੈਂ ਕਦੀ ਨਹੀਂ ਦੇਖਦੀ। ਸੋ ਮੈਂ ਉਸ ਨੂੰ ਅਵੋਇਡ ਕਰਨ ਵਾਸਤੇ ਕਿ ਉਹ ਮੈਨੂੰ ਦਿਖੇ ਹੀ ਨਾ ਉਹ ਵਾਲਾ ਰੂਪ, ਮੈਂ ਉਸ ਬਾਰੇ ਗੱਲ ਹੀ ਨਹੀਂ ਕਰਦੀ ਔਰ ਚਲਦੀ ਜਾ ਰਹੀ ਹਾਂ, ਔਰ ਅੰਦਰੋਂ ਅੰਦਰ ਮੈਨੂੰ ਲੱਗ ਰਿਹਾ ਕਿ ਮੇਰਾ ਮੇਰੀ ਬੱਸ ਹੋ ਰਹੀ ਹੈ। ਸੋ ਕਹਿੰਦੇ ਨੇ ਕਿ ਰਾਈਟ ਨਾਓ ਮੈਨੂੰ ਇੰਝ ਲੱਗਦਾ ਕਿ ਮੈਂ ਇਸ ਰਿਲੇਸ਼ਨਸ਼ਿਪ ਤੋਂ ਵਾਕਆਊਟ ਕਰ ਜਾਂ, ਬਟ ਸਭ ਤੋਂ ਮੁਸ਼ਕਿਲ ਗੱਲ ਇਹ ਹੈ ਕਿ ਅਗਰ ਮੈਂ ਉਹਨਾਂ ਦੇ ਘਰ ਰਹਿੰਦੀ ਜਾਂ ਕੋਈ ਕਾਮਨ ਪਲੇਸ ਦੇ ਵਿੱਚ ਰਹਿੰਦੀ ਤਾਂ ਸ਼ਾਇਦ ਮੈਂ ਵਾਕਆਊਟ ਕਰ ਜਾਂਦੀ, ਪਰ ਉਹ ਮੇਰੇ ਘਰ ਰਹਿੰਦੇ ਹੈ। ਸੋ ਮੋਸਟਲੀ ਉਹਨਾਂ ਨੇ ਫਾਈਨੈਂਸ਼ੀਅਲ ਵੀ ਕਦੀ ਹੈਲਪ ਨਹੀਂ ਕੀਤੀ, ਆ ਕੇ 8 ਮਹੀਨੇ ਇੱਥੇ, 2-3 ਮਹੀਨੇ ਇੰਡੀਆ, ਇਸ ਤਰ੍ਹਾਂ ਉਹਨਾਂ ਦਾ ਰੂਟੀਨ ਹੈ ਪਾਰਟਨਰ ਦਾ, ਬਟ ਮੇਰੇ ਘਰ ਰਹਿੰਦੀਆਂ ਤਾਂ ਮੈਂ ਕਿਸ ਤਰ੍ਹਾਂ ਕਹਾਂ ਕਿ ਹਾਂ ਨਹੀਂ ਤੁਸੀਂ ਜਾਓ, ਹੁਣ ਜਾਓ, ਹੁਣ ਮੈਂ ਬਸ ਹੋ ਗਈ ਹੈ ਮੇਰੀ, ਇਹੀ ਸਵਾਲ ਹੈ ਇਹਨਾਂ ਦਾ। ਸੋ ਇਟਸ ਕਾਇੰਡ ਆਫ ਟਫ ਮੈਨੂੰ ਲੱਗਦਾ ਹੈ, ਸਾਰੇ ਜ਼ਰੂਰ ਕਾਲ ਕਰੋ ਅਗਰ ਨਹੀਂ ਸਮਝ ਆਈ ਕੀ, ਬਿਕੋਜ਼ ਇਟਸ ਅ ਡਿਫਰੈਂਟ ਸਿਚੁਏਸ਼ਨ, ਕੋਈ ਬਹੁਤ ਜ਼ਿਆਦਾ ਸਿਚੁਏਸ਼ਨਸ ਇਹੋ ਜਿਹੀਆਂ ਮੈਂ ਨਹੀਂ ਸੁਣੀਆਂ ਹੋਣਗੀਆਂ ਕਿ ਰਿਲੇਸ਼ਨਸ਼ਿਪ ਦੇ ਵਿੱਚ ਹੈਗੇ ਹੈ, ਸੁਸਾਇਟੀ ਦੇ ਹਿਸਾਬ ਨਾਲ ਆਪ ਬੜੇ ਕਲੀਅਰ ਹੈ ਕਿ ਹਾਂ ਮੇਰਾ ਪਾਰਟਨਰ ਹੈ, ਮੈਂ ਉਹ ਵਿਆਹ ਨੂੰ ਵੀ ਤਿਆਰ ਨੇ, ਹਰ ਚੀਜ਼ ਨੂੰ ਤਿਆਰ ਨੇ, ਪਰ ਪਾਰਟਨਰ ਜਿਹੜਾ ਕਿ ਹੁਣ ਸਮਝ ਲਓ 12 ਸਾਲ ਹੋ ਚੁੱਕੇ ਹੈ, ਉਹ ਸ਼ਾਇਦ ਮਤਲਬ ਹੈਪੀ ਨਹੀਂ ਹੈ ਜਾਂ ਇੰਨਾ ਪ੍ਰਾਊਡ ਨਹੀਂ ਹੈ, ਕੀ ਹੈਗਾ ਕਿ ਸੁਸਾਇਟੀ ਦੇ ਵਿੱਚ ਇਹਨਾਂ ਨੂੰ ਆਪਣੇ ਆਪ ਨੂੰ ਇੰਟਰੋਡਿਊਸ ਨਹੀਂ ਕਰ ਰਿਹਾ, ਐਜ਼ ਗਰਲਫਰੈਂਡ, ਐਜ਼ ਫਰੈਂਡ, ਕੁਛ ਨਹੀਂ ਲੈ ਕੇ ਨਹੀਂ ਜਾਂਦਾ। ਸੋ ਫਿਰ ਵੀ ਇਹ ਰਿਲੇਸ਼ਨਸ਼ਿਪ 'ਚ ਨੇ ਕੀ ਹੈਗਾ ਜਿਹੜਾ ਰਿਲੇਸ਼ਨਸ਼ਿਪ 'ਚ ਇੰਨੀ ਦੇਰ ਰਹੇ, ਉਹਦੀਆਂ ਹੋਰ ਗੱਲਾਂ ਕਰਾਂਗੇ ਜਿਸ ਤਰ੍ਹਾਂ ਹੀ ਤੁਸੀਂ ਨਾਲ ਜੁੜਦੇ ਹੋ।
बट राइट नाउ सवाल उन्हों का ये है कि मैं वॉकआउट करना चाहती हाँ, मैं लगता है कि बस है मैनू एदा कोई रिलेशनशिप का फ्यूचर नहीं दिख रहा, कितने ये भी लगता है कि इसी तरह जिंदगी निकल जाएगी, डिप्रेसिंग हैगा फ्रस्ट्रेशन हैगी है, बट शायद हुण तक कढ़ लिए इंज ही निकल जाएगी, जबकि शी इज़ हार्डली 39। सो वो भी हैगा है कि किन्नी पता नहीं किन्नी पई है, इसी तरह निकल जाएगी अंदरों अंदर कुट कुट के। शी सेज़ आई फील मच मोर ओल्डर, मैं 39 फील नहीं करती, मैं अपने नाल दियां नूं जिहड़ा देखदी हाँ वो लगता है कि बहुत उन्हां च ज़ील है, एनर्जी फॉर लाइफ है, और मेरे च वो मिसिंग है, बिकॉज जिस तरह नाल मैं इस रिलेशनशिप च हैगी हाँ। बाकी काम तो सब ठीक है, पर मैनूं लगता है मैं काम भी उंज जाती हाँ जिवें कि बस बिल्स पे करने हैं, गए और वापस आए। सो ज़रूर इन्हां दा दसो कि ये हुण मैनूं लगता है पूरा मन नहीं, थोड़ा बहुत ज़्यादा ये सोच रहे हैं कि यह रिलेशनशिप नूं ओवर करन, पर करन किवें ये नहीं समझ आ रही। ज़रूर कॉल करके इन्हां नाल गल करो, किसी तरह की भी कोई एक्सपीरियंसिस, कोई सलाह, जस्ट जस्ट वैलीडेट करना कि हाँ असी समझ रहे हाँ तुसी की कह रहे हो और किस सिचुएशन चो, कुछ भी कहने वास्ते जरूर कॉल करो। लेनी है एक छोटी जी ब्रेक, डोंट गो एनीवे। सारे का फिर स्वागत है, वेलकम बैक। लेट्स सी सारे की कह रहे हैं, इन्हों पुछते हैं। हैलो हैलो, हाँ जी सत श्री अकाल। हाँ जी दसो सुरेंद्र जी की कहंदे हो? अगर ओ जड़े ओना दे नाल रहंदे ने ते ओ इंडिया किन्ना चिर रह के आंदे आ? काफी देर जांदे आ, विच चक्कर मारदे रहंदे आ, कुछ बिजनेस कर रहे आ उत्थे, कुछ पॉपुलर फिगर हैगे आ उत्थे भी इत्थे भी। सो ओना दा आई थिंक उत्थे मैरिज होई कि ओना ने कीती होनी आ, कहन इना दे हिसाब नाल मैरिज नहीं कीती होई जिहड़ी कुड़ी इदां कहंदी आ कि ओना ने नहीं मैरिज कीती होई। हाँ जी यही कहने हैं। पर इदा नहीं हो सकता अरविंद जी, और जरूर कुछ ना कुछ तो दाल च काला है ना जो इस तरह कर रहे हैं। सो की कहते हो सुरेंद्र जी, इन्हों एग्जिट प्लान, इस रिलेशनशिप निकलना तो बहुत अच्छी गल है, लगता है कि इन्हों निकल जाना चाहिए। मैनू लगता कि इन्हों कह देना चाहिए साफ साफ भी वो इन्हों को रह रहे ने, ये उन्होंने को नहीं रह रहे ना। उन्होंने अगर उन्होंने यहोजी गल हैगी तो उन्होंने सीधा कह दें भी ठीक हाँ, उन्होंने चर ठीक से जिदा तुम रह रहे थे, लेकिन हूँ जेकर लेकिन एक लाइफ बतीत करना बड़ा मुश्किल है। जी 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 बिलकुल है, निकलना तो चाहिए। ਨਹੀਂ ਮੈਨੂੰ ਲੱਗਦਾ ਕਿ ਉਹਨਾਂ ਨੂੰ ਸਿੱਧਾ ਉਹਨਾਂ ਨੂੰ ਬਿਠਾ ਕੇ ਗੱਲ ਕਰ ਲੈਣ ਵੀ ਅਗਰ ਇਸ ਤਰ੍ਹਾਂ ਰਹਿਣਾ ਤੇ ਫਿਰ ਠੀਕ ਆ, ਤੁਸੀਂ ਮੇਰੇ ਨਾਲ ਨਹੀਂ ਰਹਿ ਸਕਦੇ। ਓਕੇ ਲੈਟਸ ਸੀ, ਹੋਰ ਵੀ ਕੁਝ ਧਿਆਨ ਆਏ ਜ਼ਰੂਰ ਕਾਲ ਬੈਕ ਕਰ ਸਕਦੇ ਹੋ, ਮੈਂ ਹੋਰ ਪੁੱਛਦੀ ਹਾਂ ਕੀ ਕਹਿ ਰਹੇ ਹਾਂ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਜੋਗਿੰਦਰ ਜੀ, ਸਭ ਤੋਂ ਪਹਿਲਾਂ ਤਾਂ ਇਨਕੁਆਇਰੀ ਉਹ ਕਰਾਏ ਇੰਡੀਆ ਵੀ ਤੇ ਇੱਥੇ ਵੀ ਉਹ ਕਿੱਥੇ ਜਾਂਦੇ ਨੇ। ਜਦੋਂ ਇਨਕੁਆਇਰੀ ਹੋ ਜੇ ਛੇਤੀ ਨਾ ਕਰੇ ਤੇ ਛੇਤੀ ਨਾ ਕਰੇ ਜਿਸ ਟਾਈਮ ਇਨਕੁਆਇਰੀ। ਹੈਲੋ ਹਾਂਜੀ ਹਾਂਜੀ ਸੁਣ ਰਹੇ ਸਾਰੇ ਸੁਣ ਰਹੇ। ਜਿਸ ਟਾਈਮ ਇਨਕੁਆਇਰੀ ਹੋ ਜੇ ਉਸ ਤੋਂ ਬਾਅਦ ਉਹ ਬਿਠਾ ਕੇ ਉਹਨਾਂ ਨਾਲ ਉਹ ਗੱਲ ਕਰੇ, ਕੋਈ ਲੜਨ ਦੀ ਉਹ ਲੋੜ ਨਹੀਂ ਹੈਗੀ। ਜਿਹੜਾ ਬੰਦਾ ਸਮਾਜ 'ਚ ਜਾ ਕੇ ਜਿਸ ਔਰਤ ਨਾਲ ਉਹ ਰਹਿ ਰਿਹਾ ਹੈ ਉਸ ਦੀ ਮਤਲਬ ਉਹ ਨਹੀਂ ਮਿਲਾ ਸਕਦਾ, ਇਸ ਦਾ ਮਤਲਬ ਕੋਈ ਨਾ ਕੋਈ ਗੱਲ ਹੈਗੀ ਅੰਦਰ। ਕਿਉਂਕਿ ਹਰ ਬੰਦਾ ਇਹੀ ਚਾਹੁੰਦਾ ਹੈ ਵੀ ਇਕੱਠੇ ਜਾਈਏ ਪਾਰਟੀ 'ਚ ਜਾਂ ਸ਼ਾਦੀ 'ਚ, ਤੇ ਜੇ ਸਮਾਜ 'ਚ ਇੱਜ਼ਤ ਹੀ ਨਹੀਂ ਜੇ ਦਵਾ ਸਕਦਾ ਤੇ ਅੰਦਰ ਕੋਈ ਨਾ ਕੋਈ ਗੱਲ ਹੈਗੀ ਹੈ, ਤੇ ਫਿਰ ਬਿਠਾ ਕੇ ਗੱਲ ਉਹ ਕਰੇ। ਤੇ ਜੇ ਇਹਨੂੰ ਐਂ ਲੱਗੇ ਪਤਾ ਲੱਗ ਜੇ ਭੈਣ ਜੀ ਨੂੰ ਇਹਨਾਂ ਨੂੰ ਤੇ ਫਿਰ ਛੱਡ ਦੇ, ਫਿਰ ਇਹ ਨਾ ਰੋਜ਼ ਦੀ ਰੋਜ਼ ਜਿਹੜੀ ਅੱਗ ਹੈਗੀ ਹੈ ਘਰ 'ਚ ਜੇ ਬਲੇਗੀ ਤੇ ਤੂੰ ਉੱਠੇਗਾ ਰੋਜ਼ ਦੀ ਰੋਜ਼, ਉਹਦਾ ਕੋਈ ਫਾਇਦਾ ਨਹੀਂ। ਇੱਕ ਦਿਨ ਜਿਹੜਾ ਕੁਛ ਹੋਣਾ ਹੋਏਗਾ ਹੋ ਜਾਏਗਾ। ਤੇ ਐਸੇ ਬੰਦੇ ਨਾਲ ਰਹਿਣ ਦਾ ਕੋਈ ਫਾਇਦਾ ਨਹੀਂ ਜਿਹੜਾ ਸਮਾਜ 'ਚ ਆਪਣੀ ਔਰਤ ਨੂੰ ਇੱਜ਼ਤ ਨਹੀਂ ਦਵਾ ਸਕਦਾ। ਅੱਜ ਕੱਲ੍ਹ ਤਾਂ ਉਹ ਟਾਈਮ ਹੀ ਨਹੀਂ ਹੈਗਾ, ਅੱਜ ਕੱਲ੍ਹ ਤਾਂ ਆਪਾਂ ਨਾਲ ਲੈ ਕੇ ਜਾਂਦੇ ਨੇ।
ਜਿਹੜਾ ਬੰਦਾ ਵਾਈਫ ਦੀ ਇੱਜ਼ਤ ਨਹੀਂ ਕਰ ਸਕਦਾ, ਕੋਈ ਨਾ ਕੋਈ ਜਾਂ ਤਾਂ ਇੰਡੀਆ ਸ਼ਾਦੀ ਉਹ ਕਿੱਥੇ ਹੋਈ ਹੈ, ਉਹ ਤਲਾਕ ਹੋਇਆ ਨਹੀਂ ਉੱਥੇ, ਜਾਂ ਕਿਤੇ ਇੱਥੇ ਜਾਂਦੇ ਨੇ, ਇਹਨੂੰ ਨਹੀਂ ਪਤਾ ਬੇਚਾਰੀ ਨੂੰ। ਕਿਉਂਕਿ ਇਹ ਜਿਹੜੇ ਜਿਹੜੇ ਬੰਦੇ ਸਮਾਜ 'ਚ ਇਹ ਲੀਡਰ ਹੁੰਦੇ ਨਾ ਅੰਦਰੋਂ, ਇਹ ਬੜੇ ਤੇਜ਼ ਹੁੰਦੇ ਨੇ, ਲੀਡਰ ਬਣਿਆ ਜਾਂਦਾ। ਇਹ ਇਹ ਕੋਈ ਨਾ ਕੋਈ ਇਹਨਾਂ ਦੇ ਅੰਦਰ ਉਹ ਕਹਾਣੀ ਹੈ। ਤੇ ਜੇ ਇਹਨੂੰ ਪਤਾ ਲੱਗ ਜਾਵੇ ਫਿਰ ਜਵਾਬ ਆਪਣਾ ਬਿਠਾ ਕੇ ਸਾਰੀ ਗੱਲ ਕਰੇ, ਜਵਾਬ ਦੇ ਦੇ, ਹੋਰ ਕੋਈ ਫਾਇਦਾ ਨਹੀਂ, ਹੋਰ ਖਿੱਚਣ ਦੀ ਕੋਈ ਲੋੜ ਨਹੀਂ ਹੈਗੀ। ਲੇਕਿਨ ਇਨਕੁਆਇਰੀ ਕਰਵਾਏ ਪਹਿਲਾਂ। ਅੱਛਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ ਜੀ, ਥੈਂਕ ਯੂ ਸੋ ਮਚ ਫੋਰ ਜੁਆਇਨਿੰਗ। ਮੈਂ ਇਹਨਾਂ ਨੂੰ ਪੁੱਛਦੀ ਹਾਂ। ਹੈਲੋ, ਹੈਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਹਾਂਜੀ ਜਸਪ੍ਰੀਤ, ਕੀ ਕਹਿੰਦੇ ਹੋ? ਮੈਂ ਕਹਾਂਗੀ, ਮੈਂ ਵੀ ਸਹਿਮਤ ਹਾਂ ਬਈ ਐਗਜ਼ਿਟ ਪਲਾਨ ਚਾਹੀਦਾ ਤੇ ਨਿਕਲਣਾ ਚਾਹੀਦਾ। ਓਕੇ, ਤੇ ਡਰਨ ਦੀ ਕੋਈ ਲੋੜ ਨਹੀਂ ਹੈਗੀ। ਤੇ ਬੜੇ ਸਾਲ ਤੋਂ ਇਕੱਠੇ ਰਹਿ ਰਹੇ ਆ, ਰਾਈਟ ਜੀ? 12 ਸਾਲ ਹੋ ਗਏ ਯਾਰ, ਇਟਸ ਲਾਈਕ। ਪਰ ਜਸਪ੍ਰੀਤ, ਕਈ ਵਾਰੀ ਥੋੜਾ ਜਿਹਾ ਧਿਆਨ ਦੇਈਏ ਨਾ, ਤੇ ਲੱਗਦਾ ਹੈ ਕਿ ਇੱਕ ਪਰਸਨੈਲਿਟੀ ਟਾਈਪ ਹੈ ਜੋ, ਔਰ ਇਹਦਾ ਵੀ ਇੰਝ ਲੱਗਦਾ ਕੋਈ ਨਹੀਂ ਹੈ ਹੋਰ, ਇਹਨੇ ਰੱਖਿਆ ਹੀ ਨਹੀਂ ਹੋਰ, ਨਾ ਪੇਰੈਂਟਸ ਨਾਲ, ਨਾ ਇੱਥੇ। ਸੋ ਇੱਕ ਤਰ੍ਹਾਂ ਨਾਲ ਇੱਕ ਸੁੱਖ ਵੀ ਮਿਲ ਰਿਹਾ ਕਿ ਕੋਈ ਪਾਰਟਨਰ ਤੇ ਹੈ ਐਟ ਲੀਸਟ, ਯੂ ਨੋ, ਕੋਈ ਰਹਿੰਦਾ ਨਹੀਂ ਇਸ ਤਰ੍ਹਾਂ ਦਾ। ਜਿੱਥੇ ਤੁਸੀਂ ਜਿਸ ਤਰ੍ਹਾਂ ਜੋਗਿੰਦਰ ਜੀ ਨੇ ਕਿਹਾ ਕਿ ਜੇ ਪਾਰਟਨਰ ਨੂੰ, ਵਾਈਫ ਨੂੰ, ਆਪਣੀ ਗਰਲਫ੍ਰੈਂਡ ਨੂੰ ਤੁਸੀਂ ਇੱਜ਼ਤ ਨਹੀਂ ਦਵਾ ਸਕਦੇ, ਤੇ ਉਹ ਕਿਉਂ ਮੁੜ ਮੁੜ ਕੇ ਇੱਕ ਤਰ੍ਹਾਂ ਨਾਲ ਜ਼ਲੀਲ ਹੋਣਾ ਹੀ ਹੈ ਵੀ ਹਾਂ ਮੈਂ ਬਾਹਰ ਨਹੀਂ ਤੈਨੂੰ ਲੈ ਕੇ ਜਾ ਸਕਦਾ, ਘਰ ਤੂੰ ਮੇਰੇ ਨਾਲ ਹੈ, ਰਾਈਟ? ਸੋ ਬੰਦਾ ਕਿਉਂ ਟਿਕੇਗਾ ਉਸ ਉਹਦੇ 'ਚ? ਕੁਛ ਤੇ ਮਿਲ ਰਿਹਾ ਉਸ ਰਿਲੇਸ਼ਨਸ਼ਿਪ 'ਚ ਜਿਹੜਾ ਸ਼ਾਇਦ ਉਹ ਡਰਦੀ ਹੈ ਕਿ ਉਹ ਖੋ ਜਾਏਗਾ। ਕੋਈ ਡਰਨ ਦੀ ਲੋੜ ਨਹੀਂ ਹੈਗੀ। ਇਹ ਜੇ ਉਹਨਾਂ ਨੂੰ ਇਦਾਂ ਪਬਲਿਕ ਦੇ ਵਿੱਚ ਇਦਾਂ ਨਹੀਂ ਲੈ ਕੇ ਜਾਂਦੇ, ਐਕਨੋਲਿਜ ਨਹੀਂ ਕਰਦੇ, ਉਸ ਤਰ੍ਹਾਂ ਤੇ ਦੱਸ ਨਹੀਂ ਰਹੇ, ਤੇ ਗੱਲ ਜੇ ਲੈ ਕੇ ਆਉਂਦੇ ਆ ਤੀ ਕਹਿੰਦੇ ਬਹੁਤ ਗੁੱਸੇ ਹੋ ਜਾਂਦੇ ਆ। ਪਰ ਸ਼ੋਰਟ ਬ੍ਰੇਕ ਐਂਡ ਕਮ ਬੈਕ, ਤੁਸੀਂ ਆਪਣੇ ਯੂ ਨੋ ਰਾਏ ਜ਼ਰੂਰ ਦਿਓ। ਸਾਰਾ ਕੁਛ ਮੰਨਿਆ ਹੋਇਆ ਪਰ ਹੁਣ ਇਸ ਤਰ੍ਹਾਂ ਲੱਗਦਾ ਹੈ ਕਿ ਘੁਟਨ ਮਹਿਸੂਸ ਹੋ ਰਹੀ ਹੈ ਔਰ ਚਾਹੁੰਦੇ ਨੇ ਕਿ ਇਸ ਰਿਲੇਸ਼ਨਸ਼ਿਪ ਚੋਂ ਨਿਕਲਣ। ਆਈ ਐਗਰੀ, ਜ਼ਿਆਦਾ ਮੁਸ਼ਕਿਲ ਹੈ ਕਿਉਂਕਿ ਉਹ ਇਹਨਾਂ ਦੇ ਘਰ ਰਹਿ ਰਹੇ ਨੇ ਔਰ ਜਿਸ ਤਰ੍ਹਾਂ ਸਾਰੇ ਕਹਿ ਰਹੇ ਨੇ ਘਰ 'ਚੋਂ ਬੈਠ ਕੇ ਕੱਢ ਦੇਣ, ਉਹ ਸ਼ਾਇਦ ਕੋਸ਼ਿਸ਼ ਕਰ ਚੁੱਕੇ ਨੇ ਔਰ ਜਿਵੇਂ ਅਸੀਂ ਕਹਿਣਾ ਆਸਾਨ ਹੈ ਡਰੋ ਨਹੀਂ, ਪਰ ਸਮਝ ਇਹੀ ਆ ਰਹੀ ਹੈ ਕਿ ਡਰਦੇ ਨੇ ਉਹਨਾਂ ਤੋਂ, ਡਰਦੇ ਨੇ ਔਰ ਜਾਂ ਇੱਕ ਕਲੇਸ਼ ਤੋਂ ਕਰਦੇ, ਜਿਸ ਤਰ੍ਹਾਂ ਕਹਿ ਰਹੇ ਨੇ ਪਹਿਲੇ ਬਹੁਤ ਗੁੱਸਾ ਆ ਗਿਆ ਉਸ ਤੋਂ ਡਰਦੇ ਨੇ ਔਰ ਇੰਝ ਲੱਗਦਾ ਕਿ ਸੋ ਘਰ ਤੋਂ ਪਹਿਲੇ ਰਿਲੇਸ਼ਨਸ਼ਿਪ ਐਂਡ ਕਰਨਾ ਪਏਗਾ।
या नाल नाल आई डोंट नो, प्लीज़ जरूर कॉल करके दसो। लेट्स सी इन्हां नूं की कह रहे ने, इन्हां नूं पुछते हैं। हैलो, हाँ जी नमस्कार। नमस्कार सुदर्शन जी, थैंक यू फॉर कॉलिंग। दसो की कहंदे हो? मैं कहनी हां कि ओ आदमी जिहड़ा है, अगर ओहदे च इन्ने गट्स नहीं है कि बाहर आप किसी नूं इंट्रोड्यूस करवा सके कि मेरी गर्लफ्रेंड है या लिव इन रिलेशन च है। जब तू लिव इन रिलेशन च फिर तू रहिंदा क्यों है? ਜੇ ਤੈਨੂੰ ਇੰਨੇ ਜਿਹੜੇ 'ਚ ਇੰਨੇ ਗਟਸ ਹੀ ਨਹੀਂ ਹਨ ਕਿਸੇ ਨੂੰ ਦੱਸਣ ਵਾਸਤੇ, ਸੋ ਆਪਣੀ ਜਿਹੜੀ ਹੈ ਉਹ ਬਣਾਏ ਰੱਖਣੀ ਹੈ ਕਿ ਮੈਂ ਬਹੁਤ ਪਾਪੂਲਰ ਹਾਂ, ਮੈਂ ਬਹੁਤ ਅੱਛਾ ਹਾਂ, ਤੇ ਇਸਦਾ ਮਤਲਬ ਕਿ ਦਿਲ ਦੇ ਕਿਸੇ ਨਾ ਕਿਸੇ ਕੋਨੇ 'ਚ ਸੋਚਦਾ ਕਿ ਇਹ ਚੀਜ਼ ਗਲਤ ਹੈ। ਗਲਤ ਹੈ ਜਾਂ ਫਿਰ ਉਹ ਇਹਨੂੰ ਕਾਬਿਲ ਨਹੀਂ ਸਮਝਦਾ ਆਪਣੇ ਨਾਲ ਲੈ ਕੇ ਖੜੇ ਹੋਣ 'ਚ, ਖੜੇ ਹੋਣ ਦੇ, ਠੀਕ ਹੈ, ਕਾਬਿਲ ਨਹੀਂ ਸਮਝਦਾ ਕਿਉਂਕਿ ਹੀ ਥਿੰਕਸ ਇਜ਼, ਜਿਸਦੇ ਮਾਂ-ਬਾਪ ਨੇ ਮਤਲਬ ਉਹਨਾਂ ਨੇ ਭੇਜ ਦਿੱਤਾ ਔਰ ਉਹਦੇ ਬਾਅਦ ਉਹਨੇ ਨਹੀਂ ਪੁੱਛਿਆ, ਚਾਹੇ ਵਟ ਐਵਰ ਦਾ ਰੀਜ਼ਨ, ਪਰ ਇਸਨੇ ਬੜਾ ਸਟਰੋਂਗਲੀ ਸਟੈਪ ਲਿਆ। 5 ਸਾਲ ਦੇ ਵਿੱਚ ਐਸਟੈਬਲਿਸ਼ ਹੋ ਗਈ, ਇਹ ਆਪਣਾ ਅਪਾਰਟਮੈਂਟ ਲੈ ਲਿਆ, ਪਰ ਇਹਦੇ 'ਚ ਬੜੀ ਵੱਡੀ ਗਲਤੀ ਹੈ ਕਿ ਤੂੰ ਰਿਲੇਸ਼ਨਸ਼ਿਪ 1 ਸਾਲ ਰਹਿ, 2 ਸਾਲ ਰਹਿ, 12 ਸਾਲ ਲੌਂਗ ਲੌਂਗ ਟਾਈਮ, 10 ਸਾਲ ਤੈਨੂੰ ਰਿਲੇਸ਼ਨਸ਼ਿਪ 'ਚ ਕਿਉਂ ਰਹਿਣਾ ਔਰ ਫਿਰ ਕਿਸੇ ਕੋਲ ਬੈਕ ਕਰਨਾ ਕਿ ਤੂੰ ਮੈਨੂੰ ਸ਼ਾਦੀ ਕਰ, ਇਹ ਤੈਨੂੰ ਸਵਾਲ ਕਰਨਾ ਹੀ ਨਹੀਂ ਚਾਹੀਦਾ। ਉਹਨੂੰ ਹੁਣ ਤੱਕ ਪਤਾ ਚੱਲ ਚੁੱਕਾ ਹੋਣਾ ਚਾਹੀਦਾ ਕਿ ਇਹ ਬੰਦਾ ਵਿਲਿੰਗ ਨਹੀਂ ਹੈ ਸ਼ਾਦੀ ਕਰਨ ਵਾਸਤੇ, ਸੋ ਉਹਦੀ ਕੋਈ ਉਹਦੀ ਇਨਕੁਆਇਰੀ ਕਰਨ ਦੀ ਲੋੜ ਨਹੀਂ ਹੈ, ਕੋਈ ਉਹਦੀ ਕੁਛ ਕਰਨ ਦੀ ਲੋੜ ਨਹੀਂ ਹੈ। ਉਸਨੂੰ ਸਿੰਪਲੀ ਕਵੇ ਕਿ ਮੈਂ ਆਪਣਾ ਘਰ ਦਸਾਉਣਾ ਚਾਹੁੰਦੀ ਹਾਂ ਔਰ ਮੈਂ ਹੁਣ ਰਿਲੇਸ਼ਨਸ਼ਿਪ 'ਚ ਨਹੀਂ ਰਹਿਣਾ ਚਾਹੁੰਦੇ, ਐਂਡ ਯੂ ਆਰ ਨਾਟ ਵਿਲਿੰਗ ਟੂ ਡੂ ਦੈਟ, ਫਾਈਨ। ਬੜੇ ਆਰਾਮ ਦੇ ਨਾਲ ਉਹਨੂੰ ਕਹਿ ਦੇਵੇ ਔਰ ਆਪਣਾ ਅਜੇ 40 ਸਾਲ ਦੀ ਆਪਣਾ ਪਾਰਟਨਰ ਢੂੰਢੋ ਜਿਹੜਾ ਸ਼ਾਦੀ ਦੇ ਵਾਸਤੇ ਤਿਆਰ ਹੋਵੇ। ਜੀ ਜੀ ਜੀ, ਇਸ ਤਰ੍ਹਾਂ ਤੇ ਮਿਹਨਤ ਕਰਨ ਦੀ ਲੋੜ ਹੀ ਨਹੀਂ ਹੈ ਕਿਉਂਕਿ ਉਹ ਖੁਦ ਹੀ ਉਹਨੇ ਨਹੀਂ 12 ਸਾਲ ਵਿੱਚ ਕੀਤਾ ਤੇ ਆਪਣਾ ਟਾਈਮ ਬਿਤਾ ਰਿਹਾ, ਤੁਹਾਡੀ ਸਰੀਰਕ ਪੂਰਤੀ ਹੋ ਰਹੀ ਹੈ, ਦੈਟਸ ਆਲ, ਦੈਟਸ ਨਾਟ ਰਾਈਟ ਐਟ ਆਲ। ਇਹਨੇ ਬਹੁਤ ਵੱਡੀ ਗਲਤੀ ਕੀਤੀ, 12 ਸਾਲ ਜਿਹੜਾ ਬਿਤਾਏ ਨੇ ਇਹਦੇ ਨਾਲ ਔਰ ਅਜੇ ਵੀ ਟਾਈਮ ਹੈ। ਸ਼ੀ ਕੈਨ ਸਿੰਪਲੀ ਸੇਜ਼ ਕਿ ਨੋ ਆਈ ਕੈਨ ਨਾਟ ਡੂ ਦੈਟ, ਕਿ ਮੈਂ ਆਪਣੀ ਸ਼ਾਦੀ ਬਣਾਉਣਾ ਚਾਹੁੰਦੀ ਹਾਂ, ਮੈਂ ਆਪਣੇ ਬਾਲ ਬੱਚੇ ਬਣਾਉਣਾ ਚਾਹੁੰਦੀ ਹਾਂ, ਤੁਹਾਡਾ ਇਹ ਤੁਹਾਡੇ ਨਾਲ ਪੋਸੀਬਲ ਨਹੀਂ ਹੈ, ਸੋ ਯੂ ਕੈਨ ਲੀਵ ਪਲੀਜ਼, ਦੈਟਸ ਆਲ। ਆਈ ਥਿੰਕ ਸੁਦਰਸ਼ਨ ਜੀ, ਦੈਟਸ ਅ ਗ੍ਰੇਟ ਆਈਡੀਆ, ਮੈਨੂੰ ਜੋ ਲੱਗ ਰਿਹਾ ਕਿ ਹਾਂ ਇਹ ਕਹੇ ਕਿ ਮੈਂ ਇੱਕ ਰਸਤੀ ਵਿਸਾਉਣਾ ਚਾਹੁੰਦੀ ਹਾਂ, ਬਸ ਇਨਾਫ, ਮੇਰਾ ਇੰਜ ਨਹੀਂ ਰਹਿਣਾ, ਬਿਲਕੁਲ, ਮੈਂ ਬੱਚੇ ਚਾਹੁੰਦੀ ਹਾਂ, ਮੈਂ ਵਿਆਹ ਕਰਨਾ ਚਾਹੁੰਦੀ ਹਾਂ, ਮੈਂ ਆਪਣੀ ਗ੍ਰਸਤੀ ਬਚਾਉਣੀ ਚਾਹੁੰਦੀ ਜਿਹੜੀ ਮੈਂ ਤੁਹਾਡੇ ਦੇ ਵਿੱਚ ਚੀਜ਼ ਨਹੀਂ ਦੇਖੀ ਕਿ ਯੂ ਆਰ ਨਾਟ ਵਿਲਿੰਗ, ਸੋ ਇਟਸ ਵੈਰੀ ਵੈਰੀ ਬਿਲਕੁਲ ਪੀਸਫੁਲੀ ਉਹਨੂੰ ਕਹਿ ਦਿਓ ਕਿ ਜਸਟ ਯੂ ਕੈਨ ਲੀਵ ਐਨੀ ਟਾਈਮ ਯੂ ਕੈਨ ਲੀਵ, ਦੈਟਸ ਆਲ। ਉਹਨੂੰ ਕੋਈ ਟਾਈਮ ਦੇਣ ਦੀ ਲੋੜ ਨਹੀਂ, ਉਹਦੀ ਕੋਈ ਇਨਕੁਆਇਰੀ ਕਰਨ ਦੀ ਲੋੜ ਨਹੀਂ, ਵਾਈ ਸ਼ੀ ਹੈਵ ਟੂ ਇਨਕੁਆਇਰ ਹਿਮ, ਕੋਈ ਜ਼ਰੂਰਤ ਹੀ ਨਹੀਂ ਹੈ, ਜੋ ਹੈ ਸੋ ਹੈ, ਉਹਦੀ ਇੰਨੀ ਉਹਦੇ 'ਚ ਗਟਸ ਹੀ ਨਹੀਂ ਹੈ ਨਾ ਉਸ ਬੰਦੇ ਦੇ ਵਿੱਚ ਕਿਸੇ ਨੂੰ ਦੱਸਣ ਦੇ, ਜਾਂ ਉਹਦਾ ਮਤਲਬ ਉਹ ਲਾਈਕ ਨਹੀਂ ਕਰਦਾ ਜਿਸ ਗੱਲ ਤੁਸੀਂ ਕੀਤੀ ਹੋ, ਕਿਸੇ ਨੂੰ ਪ੍ਰੈਜ਼ੈਂਟੇਬਲ ਨਹੀਂ ਹੈ, ਤਾਂ ਦੈਨ ਯੂ ਯੂ ਆਰ ਨਾਟ ਸਪੋਜ਼ ਟੂ ਲਿਵ ਵਿਦ ਹਰ। ਥੈਂਕ ਯੂ ਸੋ ਮਚ ਸੁਦਰਸ਼ਨ ਜੀ, ਲੈਟਸ ਸੀ ਹੋਰ ਸਾਰੇ ਕੀ ਕਹਿ ਰਹੇ ਹਨ, ਲੈਟਸ ਸੀ ਇਹ ਕੀ ਕਹਿ ਰਹੇ ਨੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਅਰਵਿੰਦ ਜੀ, ਮੈਂ ਗੁਰਦੀਪ ਬੋਲਦਾ ਜੀ। ਸਵਾਗਤ ਹੈ ਗੁਰਦੀਪ ਜੀ, ਦੱਸੋ। ਹਾਂਜੀ, ਮੇਰੇ ਹਿਸਾਬ ਦੇ ਵਿੱਚ ਵੀ ਜਿਹਨਾਂ ਦਾ ਵਕਤ ਖਰਾਬ ਹੋਵੇ ਉਹਨਾਂ ਦੇ ਨਾਲ ਚੱਲਣਾ ਜ਼ਰੂਰੀ ਹੁੰਦਾ, ਪਰ ਜਿਹਨਾਂ ਦੀ ਨੀਅਤ ਹੀ ਖਰਾਬ ਹੋਵੇ ਉਹਨਾਂ ਦੇ ਨਾਲ ਚੱਲਣ ਦਾ ਕੋਈ ਫਾਇਦਾ ਨਹੀਂ ਹੈ। ਇਹ ਬੰਦੇ ਦੀ ਨੀਅਤ 'ਚ ਖੋਟ ਹੈ, ਪੱਕੀ ਖੋਟ ਹੈ, ਇਹਦੇ ਨਾਲ ਚੱਲਣ ਨਾਲ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੋਣੇ। ਨਾਲੇ ਬੋਲਡ ਲੇਡੀ ਹੈ, ਇਹਨਾਂ ਨੂੰ ਜਦੋਂ ਦੇਖੋ ਵਿਆਹ ਕਰਾ ਕੇ ਆਏ ਆ, ਕਿੰਨੀਆਂ ਮੁਸੀਬਤਾਂ ਕਿਹੜੇ ਦੌਰ 'ਚੋਂ ਗੁਜ਼ਰੇ ਆ, ਸੋ ਇਹ ਬਹੁਤ ਬੋਲਡ ਲੇਡੀ ਹੈ, ਇਹ ਸਭ ਕੁਛ ਕਰ ਸਕਦੇ ਆ। ਸੋ ਮੈਂ ਤੇ ਇਹੀ ਕਹਾਂਗਾ ਇਹਨਾਂ ਨੂੰ ਕਿ ਇਹਨਾਂ ਨੂੰ ਉਹਨਾਂ ਨਾਲ ਗੱਲ ਸਾਫ਼ ਕਰ ਦੇਣੀ ਚਾਹੀਦੀ ਆ, ਕਿ ਕਿਉਂਕਿ ਜੇ ਗੱਲ ਦੱਸਣਗੇ ਨਹੀਂ ਤਾਂ ਦੂਰੀਆਂ ਵਧਣਗੀਆਂ, ਘਟਣਗੀਆਂ ਨਹੀਂ, ਦੱਸਣ ਨਾਲ ਫੈਸਲਾ ਹੋ ਜਾਏਗਾ ਕੋਈ ਨਾ ਕੋਈ, ਤੇ ਇਹਨਾਂ ਨੂੰ ਸਾਫ਼ ਕਰ ਦੇਣਾ ਚਾਹੀਦਾ ਕਿ ਜੇ ਤੂੰ ਮੈਨੂੰ ਪਬਲਿਕਲੀ ਦੱਸ ਹੀ ਨਹੀਂ ਸਕਦਾ ਲੋਕਾਂ ਨੂੰ, ਤੇਰੇ ਵਿੱਚ ਮਿੱਤਰਾ ਖੋਟ ਹੈ, ਤੇ ਤੂੰ ਭਾਈ ਇੱਥੋਂ ਰਸਤਾ ਨਾਪ ਲਾ। ਕਹਿੰਦੇ ਆ ਨਾ ਕਿ ਸਿਰ ਆ ਤਾਂ ਤਾਜ ਹੈ, ਸਿਰ ਹੈ ਤਾਂ ਤਾਜ ਹੈ, ਜਾਨ ਹੈ ਤਾਂ ਜਹਾਨ ਹੈ। ਇਹ ਨਹੀਂ ਤਾਂ ਕੋਈ ਬਿਮਾਰੀ ਲਗਾ ਲੈਣਗੇ, ਸਿਰ ਹੀ ਨਹੀਂ ਰਿਹਾ ਤਾਂ ਤਾਜ ਕੀ ਕਰੂਗਾ ਤੁਹਾਡਾ। ਇਸ ਲਈ ਜਿਹੜੇ ਲੋਕ ਇਹ ਪਰਵਾਹ ਕਰਨੀ ਛੱਡ ਦਿੰਦੇ ਆ ਨਾ ਅਰਵਿੰਦ ਜੀ, ਕਿ ਲੋਕੀ ਮੈਨੂੰ ਕੀ ਕਹਿਣਗੇ, ਸਭ ਤੋਂ ਵੱਡਾ ਸਵਾਲ ਇਹ ਹੁੰਦਾ ਮਨ ਦੇ ਵਿੱਚ ਪਹਿਲਾਂ, ਕਿ ਜੇ ਮੈਂ ਇੰਜ ਕੀਤਾ ਤਾਂ ਲੋਕੀ ਮੈਨੂੰ ਕੀ ਕਹਿਣਗੇ। ਪਰ ਜਦੋਂ ਤੁਸੀਂ ਇਹ ਪ੍ਰਣ ਕਰ ਲਿਆ ਨਾ ਕਿ ਲੋਕਾਂ ਦੀ ਪਰਵਾਹ ਕਰਨੀ ਛੱਡ ਦਿੱਤੀ, ਸਮਝ ਲਓ ਉਸ ਬੰਦੇ ਨੇ ਜ਼ਿੰਦਗੀ ਦਾ ਪੂਰਾ ਆਨੰਦ ਲੈਣਾ ਸ਼ੁਰੂ ਕਰ ਦਿੱਤਾ। ਇੱਕ ਬਹੁਤ ਵਧੀਆ ਆ ਗੱਲ, ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਨਾ ਸੋਚੋ। ਦੇਖੋ ਮੈਂ ਮੇਰੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਖਲਲ ਆਏ ਸੀ, ਮੈਂ ਆਪਣੀ ਗੱਲ ਕਰਾਂ, ਮੈਂ ਇਕੱਲਾ ਰਹਿਣਾ ਅਪਾਰਟਮੈਂਟ ਦੇ ਵਿੱਚ, ਪਰ ਹੁਣ ਮੈਨੂੰ ਬਹੁਤ ਚੰਗਾ ਲੱਗਦਾ ਇਕੱਲੇ ਨੂੰ ਰਹਿਣਾ। ਉਹਦਾ ਇਹ ਆ ਕਿ ਨਾ ਤਾਂ ਮੇਰੇ ਕੋਈ ਅੱਗੇ ਚੱਲਣ ਵਾਲਾ ਤੇ ਨਾ ਕੋਈ ਮੇਰੇ ਪਿੱਛੇ ਰਹਿੰਦਾ ਆ, ਸੋ ਮੈਂ ਕਿਹਾ ਜਦੋਂ ਇਕੱਲਾ ਚੱਲਦਾ ਆ ਮੈਨੂੰ ਆਪਣੇ ਆਪ ਤੇ ਮਜ਼ਾ ਆਉਂਦੇ। ਤੁਸੀਂ ਦੇਖਣਾ ਹੈ ਕਿ ਤੁਹਾਨੂੰ ਖੁਸ਼ੀ ਪਰਿਵਾਰ ਦੇ ਨਾਲ ਰਹਿ ਕੇ ਮਿਲਦੀ ਆ, ਤੁਹਾਡੀ ਵਾਈਫ, ਜਾਂ ਜੇ ਤੁਹਾਡਾ ਨਹੀਂ ਕਿਤੇ ਬਣਦੀ ਹੈ ਨਾ ਤਾਂ ਫਿਰ ਛੱਡ ਦਿਓ, ਉਹਦੇ ਨਾਲ ਜੁੜਨ ਦਾ ਕੋਈ ਫਾਇਦਾ ਹੀ ਨਹੀਂ ਹੈ। ਆਪਣੇ ਆਪਣੇ ਰੋਗ ਲਗਾਓ, ਅਨਸੈਸਰੀ
ਸੋ ਇਹ ਇਸ ਤਰ੍ਹਾਂ ਹੈ ਕਿ ਇਹਨਾਂ ਨੂੰ ਉਹ ਫੈਸਲਾ ਖੁਦ ਲੈਣਾ ਪੈਣਾ। ਕਹਿੰਦੇ ਇੱਕ ਮੈਂ ਸ਼ੇਅਰ ਸੁਣਾਉਂਦਾ ਇਹਨਾਂ ਨੂੰ ਮੋਟੀਵੇਟ ਕਰਨ ਲਈ, ਮੇਰੇ ਅਪਨੋ ਨੇ ਧੱਕਾ ਮਾਰਾ ਮੁਝੇ ਡੁਬੋਨੇ ਕੇ ਲੀਏ, ਫਾਇਦਾ ਯੇ ਹੁਆ ਸਾਹਬ ਮੈਂ ਤੈਰਨਾ ਸੀਖ ਆਇਆ। ਥੈਂਕ ਯੂ ਜੀ, ਥੈਂਕ ਯੂ ਸੋ ਮਚ, ਥੈਂਕ ਯੂ ਜੀ। ਆਈ ਥਿੰਕ ਹਾਂ ਬਿਲਕੁਲ, ਉਹ ਕਹਿੰਦੇ ਨੇ ਕਿ ਬੜੀ ਵਾਰੀ ਕਿ ਦੁੱਖ ਜਦੋਂ ਆਉਂਦੇ ਨੇ ਨਾ ਤੁਹਾਨੂੰ ਇੱਕ ਸਿਖਾਉਣ ਵਾਸਤੇ ਵੀ ਆਉਂਦੇ ਨੇ, ਔਰ ਇਹਨਾਂ ਨਾਲ ਹੋਇਆ ਹੈ ਕਿ ਪਹਿਲੀ ਠੋਕਰ ਮਿਲੀ ਆਪਣੇ ਪੈਰਾਂ 'ਤੇ ਖੜ੍ਹੇ ਹੋਏ, ਹੁਣ ਇੱਕ ਇਸ ਤਰ੍ਹਾਂ ਦਾ ਜਿਹੜਾ ਕਿ ਪੱਕਾ ਸਹਾਰਾ ਵੀ ਨਹੀਂ ਹੈ, ਪਰ ਸਹਾਰਾ ਮਿਲ ਕੇ ਇੱਕ ਥੋੜ੍ਹੇ ਜਿਹੇ ਡਿਪੈਂਡੈਂਟ ਹੋ ਗਏ ਹੈ ਔਰ ਸ਼ਾਇਦ ਨਿਕਲਣਾ ਮੁਸ਼ਕਿਲ ਹੋਇਆ ਹੋਇਆ ਹੈ। ਪਰ ਉਹੀ ਕਈ ਵਾਰੀ ਸਮਝ ਨਹੀਂ ਆਉਂਦੀ, ਉਹ ਕਾਫੀ ਐਪਰੀਸ਼ੀਏਟ ਵੀ ਕਰ ਰਹੇ ਹੈ ਕਿ ਨਹੀਂ ਮੇਰਾ ਬੜਾ ਧਿਆਨ ਰੱਖਦੇ ਹੈ, ਹੀ ਇਜ਼ ਅ ਵੈਰੀ ਨਾਈਸ ਮੈਨ। ਸੋ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ ਕਿ ਨੀਅਤਾਂ, ਇਹਨਾਂ ਇੱਕ ਗੱਲ ਤਾਂ ਬੜੀ ਸਹੀ ਹੈ ਕਿ ਯੂ ਨੋ ਕੋਈ ਮੁਸ਼ਕਿਲ ਛਾਏ ਉਹਨੂੰ ਸਹਾਰਾ ਦੇ ਸਕਦੇ ਹੋ, ਪਰ ਨੀਅਤ ਖਰਾਬ ਹੋਏ ਤਾਂ ਹੁਣ ਪਤਾ ਨਹੀਂ ਇਹ ਮੰਨਦੇ ਹੈ ਇਸ ਚੀਜ਼ ਨੂੰ ਕਿ ਇਹਨਾਂ ਦੀ ਨੀਅਤ ਖਰਾਬ ਹੈ ਹਸਬੈਂਡ ਪਾਰਟਨਰ ਦੀ ਉਸ ਬੰਦੇ ਦੀ ਕਿ ਨਹੀਂ। ਪਰ ਨੀਅਤ ਨਹੀਂ ਖਰਾਬ, ਪਰ ਇੰਨਾ ਅਗਰ ਨਹੀਂ ਵੀ ਹੈ, ਇੱਕ ਚੀਜ਼ ਬੜੀ ਕਲੀਅਰ ਲੱਗਦੀ ਹੈ ਕਿ ਪ੍ਰਾਇਰਟੀਜ਼ ਡਿਫਰੈਂਟ ਹੈ। ਸ਼ਾਇਦ ਉਹਦੀ ਪਬਲਿਕ ਫਿਗਰ ਹੋਣਾ ਜਾਂ ਇੱਕ ਜਿਹੜਾ ਫੇਮ ਔਰ ਨੇਮ ਔਰ ਜੋ ਦੁਨੀਆ ਤੋਂ ਮਿਲ ਰਿਹਾ ਉਹਨੂੰ, ਉਹ ਜ਼ਿਆਦਾ ਇੰਪੋਰਟੈਂਟ ਹੈ ਉਹਦੇ ਵਾਸਤੇ, ਐਂਡ ਪਰਸਨਲ ਲਾਈਫ ਨਹੀਂ ਹੈ। ਜਦਕਿ ਇੱਥੇ ਲੱਗਦਾ ਹੈ ਕਿ ਇਹਨਾਂ ਵਾਸਤੇ ਪਰਸਨਲ ਲਾਈਫ ਇੰਪੋਰਟੈਂਟ ਹੈ, ਉਹਨਾਂ ਨੇ ਹੋਰ ਸਾਰੀ ਜ਼ਿੰਦਗੀ ਨੂੰ ਸਟੈਂਡ ਸਟਿਲ 'ਤੇ ਰੱਖਿਆ ਹੋਇਆ ਹੈ, ਬਟ ਰਿਲੇਸ਼ਨਸ਼ਿਪ ਨੂੰ ਰੱਖਿਆ ਹੋਇਆ। ਸੋ ਪ੍ਰਾਇਰਟੀਜ਼ ਡੈਫੀਨੇਟਲੀ ਡਿਫਰੈਂਟ ਹੈ। ਸੋ ਉਸ ਚੀਜ਼ ਦਾ ਧਿਆਨ ਜ਼ਰੂਰ ਦੇਣਾ ਪਏਗਾ ਕਿ ਉਹਦੀ ਪ੍ਰਾਇਰਟੀ ਕਦੀ ਵੀ ਤੁਸੀਂ ਨਹੀਂ ਸੀ। ਸੋ ਕਿੰਨੀ ਕੁ ਦੇਰ ਤੁਸੀਂ ਜਸਟ ਉਸ ਤਰ੍ਹਾਂ ਦੇ ਰਿਲੇਸ਼ਨਸ਼ਿਪ 'ਚ ਰਹਿਣਾ ਚਾਹੋਗੇ, ਜਿੰਨਾ ਜਿਵੇਂ ਸੁਦਰਸ਼ਨ ਜੀ ਵੀ ਕਹਿ ਰਹੇ ਕਿ ਉਹ ਟਾਈਮ ਇੰਨਾ 12 ਸਾਲ ਕਿਉਂ ਦਿੱਤੇ ਹੈ? ਅਗਰ ਹੁਣ ਧਿਆਨ ਆ ਰਿਹਾ ਕਿ ਮੈਂ ਐਗਜ਼ਿਟ ਕਰਨਾ ਹੈ, ਤਾਂ ਫਿਰ ਕਰੋ, ਕਿਸੇ ਤਰ੍ਹਾਂ ਵੀ ਕਰੋ, ਕਰੋ ਸਹੀ। ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਐਂਡ ਕਮ ਬੈਕ। ਸਵਾਗਤ ਹੈ ਸਾਰੇ, ਜ਼ਰੂਰ ਇਸ ਨਾਲ ਗੱਲ ਕਰੋ। ਆਈ ਨੋ ਬੜੀ ਔਡ ਜੀ ਸਿਚੁਏਸ਼ਨ ਹੈ, ਇਟਸ ਵੈਰੀ ਈਜ਼ੀ ਫੋਰ ਅਸ ਬਾਹਰ ਯੂ ਨੋ ਆਊਟਸਾਈਡ ਤੋਂ ਦੇਖ ਕੇ ਕਿ ਨਹੀਂ ਯਾਰ ਬੜੀ ਸਿੰਪਲ ਗੱਲ ਹੈ, ਬਹੁਤ ਓਬਵੀਅਸ ਗੱਲ ਹੈ ਕਿ ਯੂ ਸ਼ੁੱਡ ਨੋਟ ਬੀ ਇਨ ਦਿਸ ਰਿਲੇਸ਼ਨਸ਼ਿਪ, ਇਹ ਤੇਰੇ ਵਾਸਤੇ ਰਿਲੇਸ਼ਨਸ਼ਿਪ ਨਹੀਂ ਚੰਗਾ। ਬਟ ਗੁਰਦੀਪ ਜੀ ਠੀਕ ਯਾਦ ਕਰਾ ਰਹੇ ਆ ਉਹਨਾਂ ਨੂੰ ਕਿ ਤੁਸੀਂ ਕੈਪੇਬਲ ਹੋ, ਡੋਂਟ ਅੰਡਰਸਟੀਮੇਟ ਯੋਰ ਸੈਲਫ। ਤੁਸੀਂ ਕਿੰਨਾ ਕੁਛ ਆਪ ਕੀਤਾ, ਇੱਕ ਨਵੀਂ ਕੰਟਰੀ 'ਚ ਆ ਕੇ ਛੋਟੀ ਜਿਹੀ ਉਮਰ ਦੇ ਵਿੱਚ ਮਿਹਨਤ ਕਰਕੇ, ਯੂ ਸਟੂਡ ਬਾਏ ਯੂ ਨੋ ਪੜ੍ਹੇ ਵੀ, ਨੌਕਰੀਆਂ ਕੀਤੀਆਂ, ਅਪਾਰਟਮੈਂਟ ਲੈ ਲਿਆ, ਕਿੰਨੇ ਬੰਦੇ ਕਰ ਸਕਦੇ ਹੈ? ਇਟਸ ਨੋਟ ਈਜ਼ੀ, ਯੂ ਡਿਡ ਇਟ, ਸੋ ਯੂ ਕੈਨ ਸਟਿਲ ਡੂ ਇਟ, ਡੂ ਅ ਲੋਟ ਮੋਰ। ਪਰ ਉਹ ਇਹ ਕਿ ਜ਼ਿੰਦਗੀ ਇੰਤਜ਼ਾਰ ਕਰ ਰਹੀ ਹੈ, ਜਿਸ ਤਰ੍ਹਾਂ ਵੀ ਕਰੋ, ਆਈ ਥਿੰਕ ਐਗਜ਼ਿਟ ਕਰਨਾ ਇਸ ਰਿਲੇਸ਼ਨਸ਼ਿਪ ਤੋਂ ਬਹੁਤ ਜ਼ਰੂਰੀ ਹੈ। ਹੁਣ ਕਿੰਝ ਕਰਨਾ ਇਹ ਤੁਸੀਂ ਫਿਗਰ ਆਊਟ ਕਰ ਲਓ। ਆਈ ਨੋ ਕਿ ਤੁਹਾਡਾ ਸਵਾਲ ਹੀ ਇਹ ਸੀ ਕਿ ਮੈਂ ਕਿਵੇਂ ਐਗਜ਼ਿਟ ਕਰਾਂ, ਪਰ ਸਵਾਲ ਜਦੋਂ ਇੱਕ ਵਾਰੀ ਮਨ ਪੱਕਾ ਕਰ ਲਓ ਨਾ, ਔਰ ਉਹਨੂੰ ਅੱਗੇ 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 ਪੋਸਟਪੋਨ ਨਾ ਕਰੀ ਜਾਓ, ਇੱਕ ਵਾਰੀ ਸੋਚ ਲਓ ਕਿ ਮੈਂ ਕਰਨਾ ਹੈ, ਤਾਂ ਜ਼ਰੂਰ ਵਾਹਿਗੁਰੂ ਵੀ ਰਸਤੇ ਦਿਖਾਉਂਦਾ, ਯੂਨੀਵਰਸ ਵੀ ਕੋਈ ਐਸੀ ਸਿਚੁਏਸ਼ਨਸ ਬਣਾਉਂਦਾ ਕਿ ਤੁਹਾਡੀ ਉਹ ਗੱਲ ਪੂਰੀ ਹੁੰਦੀ ਹੈ, ਪਰ ਆਪਣਾ ਮਨ ਪੱਕਾ ਕਰਨ ਦੀ ਲੋੜ ਹੈ। ਸੋ ਬੀ ਸ਼ੋਰ ਅਬਾਊਟ ਇਟ, ਲੈਟਸ ਸੀ ਹੋਰ ਕੀ ਕਹਿ ਰਹੇ ਨੇ। ਹੈਲੋ ਹੈਲੋ, ਹਾਂਜੀ ਰਵਿੰਦਰ ਜੀ। ਹਾਂਜੀ ਨਸੀਬ ਜੀ, ਕੀ ਕਹਿੰਦੇ ਹੋ? ਮੈਨੂੰ ਗੱਲਾਂ ਕਾਫੀ ਸੁਣੀਆਂ ਹੈ। ਹਾਂਜੀ, ਪਹਿਲੀ ਗੱਲ ਤੇਰੇ ਬੱਚਾ ਹੈ ਨਹੀਂ, ਪਹਿਲਾਂ ਬੱਚਾ ਨਾ, ਪਹਿਲਾਂ ਤਾਂ ਕਹਦੇ ਪਹਿਲੇ ਬੰਦੇ ਦਾ ਇਹਦਾ ਵੀ ਹੈ ਨਹੀਂ। ਨਹੀਂ ਜੀ ਨਹੀਂ, ਪਹਿਲੇ ਤਾਂ ਕੋਈ ਰਿਸ਼ਤਾ ਹੀ ਨਹੀਂ ਹੋਇਆ। ਪੜ੍ਹੀ ਲਿਖੀ ਤਾਂ ਹੋ ਕੇ ਵੀ 12 ਇਹੋ ਜਿਹੇ ਬੰਦੇ ਅਣਜਾਣੇ ਨੂੰ ਜਿਹਨੂੰ ਆਪਾਂ ਜਾਣਦੇ ਨਹੀਂ, ਚੱਲ ਦੂਜਾ ਤਾਂ ਵਿਆਹ ਤਾਂ ਸੀ ਜਾਂ ਕਿਵੇਂ ਸੀ, ਇਹਨੂੰ 12 ਮਹੀਨੇ ਨਹੀਂ ਸੀ ਰੱਖਣਾ ਚਾਹੀਦਾ, ਕਿਤੇ 12 ਸਾਲ ਰੱਖਿਆ। 12 ਮਹੀਨੇ ਵੀ ਜ਼ਿਆਦਾ ਸੀ, ਅਣਜਾਣੇ ਬੰਦੇ ਨੂੰ ਘਰੇ ਰੱਖਣਾ ਆਪਦੇ, ਪਤਾ ਦੁਨੀਆਂ ਦੇ ਵਿੱਚ ਵੀ ਇਹ ਗੱਲ ਸਹੀ ਨਹੀਂ ਲੱਗਦੀ ਗੀ ਤੇ ਜਦੋਂ ਜਾਣਦੀ ਨਹੀਂ ਇਹ ਅੱਗਾ ਪਿੱਛਾ, ਇਹ ਜਾਣਦੀ ਹੈ ਹੁਣ ਤੇ ਅਣਜਾਣ ਨਹੀਂ ਹੈ ਨਾ, ਹੁਣ ਤੇ ਲੱਗਦਾ ਕਿ ਉਹੀ ਬੰਦਾ ਜਾਣਦਾ, ਹੋਰ ਕੋਈ ਜਾਣਦਾ ਹੀ ਨਹੀਂ ਉਹਨੂੰ। ਨਹੀਂ ਲੱਗਦਾ ਤਾਂ ਹੈ, ਪਰ ਇੱਕ ਗੱਲ ਕਰੇ ਸਿਰੇ ਦੀ, ਆਹ ਗੱਲ ਕਹਿ ਕੇ ਵੇਖੇ ਜੇ ਇਹਨੇ ਬਚਣਾ ਹਜੇ ਵੀ, ਇਹ ਕਹੇ ਵੀ ਤੂੰ ਮੇਰੇ ਨਾਲ ਮੈਂ ਉਹ ਕਰਾ ਕੋਰਟ ਮੈਰਿਜ, ਵਿਆਹ ਤਾਂ ਨਹੀਂ ਆਪਾਂ ਕਰਾਉਂਦੇ, ਤੇਰਾ ਵੀ ਹੋਇਆ ਮੇਰਾ ਵੀ ਹੋਇਆ ਇੰਡੀਆ, ਫਿਰ ਜੇ ਤੇਰਾ ਵਿਆਹ ਉਹਦਾ ਮੁੰਡੇ ਦਾ ਨਹੀਂ ਹੋਇਆ ਹੋਇਆ, ਆਦਮੀ ਦਾ ਨਹੀਂ ਹੋਇਆ ਹੋਇਆ, ਬਸ ਫਿਰ ਹੋਇਆ ਨਹੀਂ ਤਾਂ ਫਿਰ ਖਤਰਨਾਕ ਬੰਦਾ ਹੋਇਆ, ਉਹ ਕਿਉਂ ਕੋਰਟ ਮੈਰਿਜ ਕਿਉਂ ਨਹੀਂ ਕਰਾਉਂਦਾ ਬਈ, ਕੀ ਗੱਲ, ਬੱਚਾ ਕਿਉਂ ਨਹੀਂ ਪੈਦਾ ਕਰਦੇ? ਇਹ ਤੋਂ ਬਾਅਦ ਤਾਂ ਫਿਰ ਇਹ ਥੋੜੋ ਵੀ ਇਹ ਐਵੇਂ ਹੀ ਆ ਵੀ ਕੋਈ ਕੱਲ ਨੂੰ, ਇਹ ਤਾਂ ਬਹੁਤ ਖਤਰਨਾਕ ਗੱਲ ਬਣ ਸਕਦੀ, ਕਦੋਂ ਵੀ ਮਰਜ਼ੀ ਉਹ ਭੱਜ ਸਕਦਾ, ਬੰਦਾ ਤਾਂ 50 ਸਾਲ ਦਾ ਵੀ ਵਿਆਹ ਜਾਂਦਾ, ਤੇ ਬੁੜੀਆਂ ਬਾਤੇ ਮੁਸ਼ਕਿਲ ਆ, ਇਹ ਹਜੇ ਵਿਚਾਰੀ ਪੜ੍ਹੀ ਲਿਖੀ ਹੋ ਕੇ ਵੀ ਇਹਨੇ ਗਲਤ ਕੀਤਾ, 12 ਮਹੀਨਿਆਂ 'ਚ ਪਤਾ ਲੈਣਾ ਚਾਹੀਦਾ ਸੀ,
12 ਸਾਲ ਜ਼ਿਆਦਾ ਹੋ ਗਏ ਪਰ ਹਜੇ ਵੀ ਉਹਨੂੰ ਐਂ ਕਹਿ ਕੇ ਵੇਖੇ ਭੱਜ ਜੂਗਾ ਆਪੇ ਹੀ ਜੇ ਤਾਂ ਉਹਦਾ ਇਰਾਦਾ ਹੋਇਆ ਵਿਆਹ ਕਰਾਉਣ ਦਾ ਇਹਦਾ ਰਹਿਣਾ ਵੀ ਬੜੇਪਾ ਕੱਢਣਾ ਇਹ ਕਵੇ ਵੀ ਆਪਾਂ ਕੋਰਟ ਮੈਰਿਜ ਕਰਦੇ ਹਾਂ ਚਲੋ ਕੋਰਟ ਕਚਹਿਰੀ ਵਿੱਚ ਵਕੀਲ ਕਰਦੇ ਹਾਂ ਵੀ ਮੈਂ ਐਂ ਨਹੀਂ ਰਹਿਣਾ ਚਾਹੁੰਦੀ ਮੈਨੂੰ ਪਸੰਦ ਨਹੀਂ ਵੀ ਮੈਂ ਵਿਆਹ ਕਰਾ ਕੇ ਚੱਲ ਆਪਾਂ ਕੋਰਟ ਮੈਰਿਜ ਚੱਲੀਏ ਕੋਰਟ ਮੈਰਿਜ ਗੋਰੇ ਕਰਵਾਉਂਦੇ ਆ ਵੇਖ ਆਪਾਂ ਗੋਰਿਆਂ ਵਾਂਗੂ ਹੀ ਕਰਾ ਲਈਏ ਜੇ ਗੋਰਿਆਂ ਵਾਂਗੂ ਹੀ ਆਪਾਂ ਰਹਿ ਰਹੇ ਹਾਂ ਜਿਵੇਂ ਉਹ ਵੀ ਪਹਿਲਾਂ ਰਹਿੰਦੇ ਆ 2 ਸਾਲ ਰਹਿੰਦੇ ਉਹ ਬਾਅਦ ਚ ਕੋਰਟ ਮੈਰਿਜ ਕਰਾਉਂਦੇ ਆ ਕਹਿੰਦੇ ਤਾਂ 12 ਸਾਲ ਇਹਨੇ ਕੱਢੇ ਵੇਖੋ ਕਿਵੇਂ ਠੀਕ ਤੇ ਤੁਸੀਂ ਕੋਰਟ ਮੈਰਿਜ ਤੇ ਗੱਲ ਇਹ ਕਰੇ ਲਟਕੀ ਹਲੇ ਵੀ ਕੁਛ ਨਹੀਂ ਵਿਗੜਿਆ ਗਾ ਐ ਰਹਿ ਰਹਿ ਕੇ ਤਾਂ ਨਾ ਇਹਦੀ ਜ਼ਿੰਦਗੀ ਐਵੇਂ ਹੀ ਆ ਇਹਦਾ ਭੈਣ ਭਰਾ ਹੀ ਨਹੀਂ ਕੋਈ ਹਾਂਜੀ ਕੋਈ ਇੱਥੇ ਨਹੀਂ ਰਹਿੰਦਾ ਇੰਡੀਆ ਹੈਗੀ ਹੈ ਪਰ ਇੱਥੇ ਕੋਈ ਆਉਣ ਦੀ ਦਿਲਚਸਪੀ ਨਹੀਂ ਹੈ ਇਹ ਵੀ ਨਹੀਂ ਜਾਂਦੀ ਬਸ ਪੇਰੈਂਟਸ ਹੀ ਹੈ ਇੱਕ ਅੱਧੀ ਭੈਣ ਹੈ ਜਿਹੜੀ ਵਿਆਹੀ ਹੋਈ ਹੈ ਬਾਕੀ ਪੇਰੈਂਟਸ ਹੀ ਹੈ ਬਜ਼ੁਰਗ ਪੇਰੈਂਟਸ ਹੈ ਬਸ ਬ੍ਰਦਰ ਹੈ ਨਹੀਂ ਕੋਈ ਨਹੀਂ ਓ ਕੋਈ ਕਿਸੇ ਰਿਸ਼ਤੇਦਾਰ ਕੋ ਮਾਮਾ ਮਾਸੀ ਜਦੋਂ ਇੰਡੀਆ ਜਾਂਦਾ ਮਗਰ ਕਾਲ ਕਰੇ ਵੀ ਆ ਇਹਦਾ ਪਿੰਡ ਆ ਪਿੰਡ ਤਾਂ ਦੱਸਿਆ ਮੁੰਡੇ ਨੇ ਠੀਕ ਹੈ ਨਸੀਬ ਜੀ ਦੇਖਦੇ ਹਾਂ ਕੀ ਹੋਰ ਸਾਰੇ ਕਹਿੰਦੇ ਆ ਇਨਕੁਆਰੀ ਕਰੇ ਵੀ ਕੀ ਗੱਲ ਹੈ ਜ਼ਰੂਰੀ ਫੇਰ ਇਹਨੂੰ ਕੋਰਟ ਮੈਰਿਜ ਕਵੇ ਭਜਾਵੇ ਇਹਨੂੰ ਆਪੇ ਭੱਜੂਗਾ ਉਹ ਠੀਕ ਹੈ ਓਕੇ ਲੈਟਸ ਸੀ ਹੋਰ ਕੀ ਕਹਿ ਰਹੇ ਹਨ ਇਹਨਾਂ ਨੂੰ ਪੁੱਛਦੇ ਹਾਂ ਹੈਲੋ ਹੈਲੋ ਹਾਂਜੀ ਹਾਂਜੀ ਜੁਗਿੰਦਰ ਜੀ ਇਨਕੁਆਰੀ ਕਰਨੀ ਇਸ ਲਈ ਉਹ ਜ਼ਰੂਰੀ ਹੈ ਜਦੋਂ ਉਹ ਬ੍ਰੇਕਅਪ ਕਰਨਾ ਹੋਏਗਾ ਨਾ ਤਾਂ ਇਹਨਾਂ ਦਾ ਫਿਰ ਪਲੱਸ ਪੁਆਇੰਟ ਹੋਏਗਾ ਇਹ ਕਹਿ ਸਕਦੇ ਨੇ ਵੀ ਤੁਹਾਡੀ ਉੱਥੇ ਗੱਲ ਆ ਤੇ ਇਸ ਲਈ ਜੁਗਿੰਦਰ ਜੀ ਪਤਾ ਨਹੀਂ ਉਹਦੇ ਕੋਲ ਕੁੜੀ ਕੋਲ ਰਿਸੋਰਸਸ ਵੀ ਹੈਗੇ ਇਨਕੁਆਰੀ ਵਰਗੀ ਦੂਰ ਇੰਡੀਆ ਜਾ ਕੇ ਇਨਕੁਆਰੀ ਕਰਾਉਣ ਦੇ ਕਿਉਂਕਿ ਮਤਲਬ ਤੁਹਾਨੂੰ ਲੱਗਦਾ ਕਿ ਟਰਸਟ ਇਸ਼ੂ ਹੋਏਗਾ ਉਹ ਇੰਜ ਲੱਗਦਾ ਜੋ ਵੀ ਹੋ ਰਿਹਾ ਉਹਦੀ ਜ਼ਿੰਦਗੀ 'ਚ ਇਹਨੂੰ ਕਬੂਲ ਸੀਗਾ 12 ਸਾਲ ਇੰਜ ਹੀ ਚਲਾਤੇ ਨੇ ਜੀ ਇੰਡੀਆ ਦਾ ਕੋਈ ਸ਼ਹਿਰ ਇਸ ਤਰ੍ਹਾਂ ਦਾ ਨਹੀਂ ਹੈਗਾ ਜਿੱਥੇ ਇਨਕੁਆਰੀ ਕਰਨ ਵਾਲੇ ਬੰਦੇ ਨਹੀਂ ਹੈਗੇ ਇੰਟਰਨੈਟ ਤੇ ਪਾਏ ਨੇ ਤੇ ਕਿਸੇ ਨੂੰ ਵੀ ਥੋੜੇ ਜਿਹੇ ਪੈਸੇ ਉਹ ਦੇ ਉਹ ਸਾਰੀ ਇਨਕੁਆਰੀ ਉਹ ਕਰਕੇ ਸਾਰਾ ਕੁਛ ਭੇਜ ਦੇਣਗੇ ਠੀਕ ਹੈ ਜਦੋਂ ਤੱਕ ਇਨਕੁਆਰੀ ਨਹੀਂ ਹੋਏਗੀ ਇਹ ਕਹੇਗੀ ਵੀ ਮੈਨੂੰ ਵੀ ਤੁਸੀਂ ਉਹ ਬਾਹਰ ਨਹੀਂ ਲੈ ਕੇ ਜਾਓ ਉਹ ਕਹਿੰਦਾ ਹੁਣ ਲੈ ਜਾ ਕਰਾਂਗਾ ਫਿਰ ਕੀ ਕਰੇਗੀ ਤੇ ਉਹ ਅਨਇੰਪੋਰਟੈਂਟ ਜਿਹੜੀਆਂ ਥਾਵਾਂ ਨੇ ਉੱਥੇ ਲੈ ਜਾ ਕਰੂਗਾ ਉਹ ਤਾਂ ਫਿਰ ਬਹਾਨਾ ਹੋ ਗਿਆ ਨਾ ਉਹਨੂੰ ਜੇ ਇਹਦੇ ਕੋਲ ਪੱਕੀ ਗੱਲ ਹੋਏਗੀ ਸਬੂਤ ਹੋਏਗੀ ਫਿਰ ਲੜ ਸਕਦੀ ਹੈ ਬ੍ਰੇਕਅਪ ਤਾਂ ਇਹਨਾਂ ਦਾ ਹੋਣਾ ਹੀ ਹੈ ਉਹ ਘੱਟ ਤੋਂ ਘੱਟ ਇਹਦੇ ਕੋਲ ਫਿਰ ਪਲੱਸ ਪੁਆਇੰਟ ਹੋਏਗਾ ਠੀਕ ਹੈ ਜੋਗਿੰਦਰ ਜੀ ਹੋਰ ਦੇਖਦੇ ਹਾਂ ਹੋਰ ਸਾਰਿਆਂ ਦੀ ਕੀ رائے ਹੈ ਇਹਨਾਂ ਨੂੰ ਪੁੱਛਦੇ ਹਾਂ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਹਾਂਜੀ ਗਿਆਨ ਸਿੰਘ ਜੀ ਕੀ ਕਹਿੰਦੇ ਹੋ ਮੈਂ ਤਾਂ ਪਹਿਲਾਂ ਸਾਰੀ ਉਹਦੀ ਸਟੋਰੀ ਸੁਣ ਕੇ ਹੈਰਾਨ ਹੋਈ ਜਾਂਦਾ ਆ ਪਹਿਲਾਂ ਅਮਰੀਕਾ ਆਈ ਵਿਆਹ ਕਰਕੇ ਆਈ ਉਹ ਪੱਕਾ ਵਿਆਹ ਕਰਕੇ ਆਈ ਬਿਲਕੁਲ ਹਾਂਜੀ ਪੇਪਰ ਮੈਰਿਜ ਦੇ ਕੁੜੀਆਂ ਕਹੀ ਆਈਆਂ ਇੱਥੇ ਉਦਾਂ ਹੀ ਕਿ ਪੱਕੇ ਵਿਆਹ ਨਹੀਂ ਨਹੀਂ ਪੱਕੇ ਵਿਆਹ ਤੋਂ ਬਾਅਦ ਆਈ ਹੈ ਮੁੰਡੇ ਨੇ ਇਨਕਾਰ ਕਰਤਾ ਕਿ ਮੈਂ ਜ਼ਬਰਦਸਤੀ ਵਿਆਹ ਕਰਾਇਆ ਸੀ ਮੈਨੂੰ ਕੁਝ ਲੈਣਾ ਦੇਣਾ ਨਹੀਂ ਹੈ ਸੋ ਉਸ ਤੋਂ ਬਾਅਦ ਕਰੋ ਇੱਕ ਤਰ੍ਹਾਂ ਹਾਂਜੀ ਉਹ ਖਤਮ ਹੋ ਗਿਆ ਉਹ ਵਿਆਹ ਖਤਮ ਹੋ ਚੁੱਕਾ ਹੈ ਉਹ ਖਤਮ ਹੋ ਗਿਆ ਤੇ ਅੱਛਾ ਫੇ ਰਹਿ ਰਹੀ ਸੀ ਇਕੱਲੀ ਕਾਫੀ 5-4 ਸਾਲ ਰਹੀ ਇਕੱਲੀ ਤੁਸੀਂ ਕਹਿੰਦੇ ਹਨਾ ਹਾਂਜੀ ਹਾਂਜੀ 5-7 ਸਾਲ ਹਨਾ ਇਕੱਲੀ ਰਹੀ ਆਪਣਾ ਸਭ ਕੁਝ ਬਣਾਇਆ ਪੜ੍ਹੀ ਲਿਖੀ ਕੀਤਾ ਹਾਂਜੀ ਫਿਰ ਇਸ ਬੰਦੇ ਨਾਲ ਕਿੱਦਾਂ ਫਸੀ ਇਹ ਮੈਨੂੰ ਮੇਰੇ ਸਮਝ ਤੋਂ ਬਾਹਰ ਹੀ ਗੱਲ ਆ ਰਹੀ ਹੈ ਕਿਤੇ ਮਿਲੇ ਆ ਤੇ ਆਪਸ ਵਿੱਚ ਗੱਲ ਕੀਤੀ ਹੈ ਤੇ ਰਿਸ਼ਤਾ ਜੁੜ ਗਿਆ ਮਤਲਬ ਰਿਲੇਸ਼ਨਸ਼ਿਪ ਹੋ ਗਿਆ ਅਫੇਅਰ ਹੋ ਗਿਆ ਨਹੀਂ ਨਹੀਂ ਤੇ ਨਾ ਵਿਆਹ ਨਹੀਂ ਕੀਤਾ ਨਹੀਂ ਵਿਆਹ ਨਹੀਂ ਕੀਤਾ ਫਿਰ ਕਿ ਸਾਡਾ ਇੰਡੀਅਨ ਕਲਚਰ ਕੀ ਹੋਇਆ ਫਿਰ ਇਹ ਹੁਣ ਮੈਂ ਪੜ੍ਹੀ ਲਿਖੀ ਕੁੜੀ ਸੀਗੀ ਹੁਣ ਜਨਾਨੀ ਬਣ ਗਈ ਇਹ ਦੱਸੋ ਕਿੱਧਰਲੀ ਇਹ ਗੱਲ ਹੈਗੀ ਇਹਨੂੰ ਕੀ ਸਲਾਹ ਦਈਏ ਵੀ ਤੂੰ 12 ਸਾਲ ਉਹ ਨਾ ਓਦਾਂ ਹੀ ਰਹੀ ਆ ਗੋਰੇ ਵੀ 1-2 ਸਾਲ ਰਹਿੰਦੇ ਪਛਾੜ ਦਿੰਦੇ ਜਿੱਥੇ ਨਹੀਂ ਕਰਵਾ ਲਈ 12 ਸਾਲ ਖਾਲੀ ਟਿਕੀ ਰਹੀ ਉਹਨਾਂ ਬਗੈਰ ਵਿਆਹ ਤੋਂ ਲੱਗਦਾ ਇਹੀ ਹੈ ਵੀ ਕਿਸੇ ਆਸ ਵਿੱਚ ਕਿ ਹਾਂ ਇਹ ਰਿਸ਼ਤਾ ਮਟੀਰੀਅਲਾਈਜ਼ ਹੋ ਜਾਏਗਾ ਕਿਸੇ ਯੂ ਨੋ ਸੋਸ਼ਲੀ ਅਪਰੂਵਡ ਰਿਸ਼ਤੇ ਦੇ ਵਿੱਚ ਨਹੀਂ ਨਹੀਂ ਅਰਵਿੰਦ ਜੀ ਦੇਖੋ ਤੁਸੀਂ ਵੀ ਸਿਆਣੇ ਇੰਨੇ ਇੰਨਾ ਕੁਝ ਦੇਖਿਆ ਇੰਨਾ ਜਾਣਦੇ ਆ ਵੀ ਉਹ ਕੋਈ ਨੂੰ ਸਲਾਹ ਕੀ ਦਈਏ 12 ਸਾਲ ਵੀ ਤੂੰ ਆਪਣੀ ਜ਼ਿੰਦਗੀ ਸਾਰੀ ਤੇ ਖਤਮ ਕਰ ਲਈ ਤੈਨੂੰ ਹੋਰ ਬੰਦਾ ਨਾ ਲੱਭਾ ਕੋਈ ਜਿਹੜਾ ਤੇਰੇ ਨਾਲ ਵਿਆਹ ਕਰਕੇ ਤੇਰੇ ਨਾਲ ਰਹਿਣ ਵਾਲਾ ਹੁੰਦਾ ਕੋਈ ਐ ਉਹਦੇ ਮਗਰ ਤੂੰ ਲੱਗੀ ਰਹੀ ਉਹ ਇਥੋਂ ਦਾ ਪਤਾ ਨਹੀਂ ਕੀ ਉਹ ਫਰੌਡ ਉਹਦਾ ਕੀ ਨਹੀਂ ਹੈਗਾ ਹੁਣ ਇਹਨੂੰ ਕੀ ਹੁਣ ਇਹਨੂੰ ਕੋਈ ਧੱਕੇ ਨਾਲ ਰੱਖ ਸਕਦਾ ਹੁਣ ਛੱਡ ਕੇ ਹੋਰ ਜਿੱਥੇ ਮਰਜ਼ੀ ਵਿਆਹ ਕਰ ਲਵੇ ਫਿਰ ਉਹ ਜਦ ਉਹਨਾਂ ਕੋਲ ਰਿਲੇਸ਼ਨ ਹੀ ਨਹੀਂ ਹੈਗਾ ਇਹਦਾ ਕੋਈ ਵਿਆਹ ਨਹੀਂ ਹੋਇਆ ਕੁਛ ਨਹੀਂ ਹੋਇਆ ਤਾਂ ਫਿਰ ਇਹ ਤੋਂ ਡਰਦੀ ਕਿ ਤੂੰ 12 ਸਾਲ ਉਹ ਥੱਲੇ ਕੰਮ ਲੱਗੀ ਰਹੀ ਇਹ ਉਹਨੂੰ ਛੱਡ ਕੇ ਲਾਂਭੇ ਕਰੇ ਵਿਆਹ ਕਰੇ ਆਪਣੀ ਜ਼ਿੰਦਗੀ 'ਚ ਅੱਗੇ ਗਾਂ ਚਲਾਵੇ ਬਹੁਤ ਵਧੀਆ ਗਿਆਨ ਸਿੰਘ ਜੀ ਇਹ ਵੀ ਸ਼ਾਇਦ ਜ਼ਰੂਰੀ ਸੀ ਇਹਨਾਂ ਵਾਸਤੇ ਕਿ ਇੱਕ ਬਜ਼ੁਰਗ ਤੋਂ ਇੱਕ ਉਹਨਾਂ ਤੋਂ ਡਾਂਟ ਪਏ ਕਿ ਹਾਂ ਵੀ ਕਰ ਕੀ ਰਹੀ ਹੈ ਵਾਟ ਆਰ ਯੂ ਡੂਇੰਗ ਵਿਦ ਯੋਰ ਲਾਈਫ ਯੂ ਨੋ ਕੀ ਸਲਾਹ ਦਈਏ ਅਸੀਂ ਬਟ
ਅਸੀਂ ਡਿਫਰੈਂਟ ਜਨਰੇਸ਼ਨਸ ਦੇ ਯੂ ਨੋ ਜਿਸ ਤਰ੍ਹਾਂ ਗਿਆਨ ਸਿੰਘ ਜੀ ਕਈ ਵਾਰੀ ਸ਼ੇਅਰ ਕਰ ਚੁੱਕੇ ਹੈ ਕਿ ਬਜ਼ੁਰਗ ਨੇ ਬੜੇ ਵਿਆਹ ਕਰਾਏ, ਇਹਨਾਂ ਨੇ ਸ਼ਾਇਦ ਇਹਨਾਂ ਦੇ ਗ੍ਰੈਂਡ ਕਿਡਸ ਵੀ ਵਿਆਹੇ ਗਏ ਆ ਹੁਣ, ਸੋ ਵੱਡੀ ਉਮਰ ਦੇ ਨੇ, ਔਰ ਇਹ ਜਿਸ ਜਨਰੇਸ਼ਨ ਦੀ ਹੈ ਜਾਂ ਇਸ ਤੋਂ ਅੱਗੇ ਜਨਰੇਸ਼ਨ, ਅਸੀਂ ਸੋਚ ਵੀ ਨਹੀਂ ਸਕਦੇ ਕਈ ਵਾਰੀ ਕਿ ਕਿਸ ਤਰ੍ਹਾਂ ਕਲਚਰ ਡਿਫਰੈਂਟ ਆਇਆ, ਔਰ ਕਿ ਬਈ ਸਿਰਫ ਯੂ ਨੋ ਮੈਰਿਜ ਦੇ ਵਿੱਚ ਹੀ ਕਿ ਹਾਂ ਡਿਵੋਰਸ ਲੈ ਲਓ ਨਾ ਲਓ, ਸੈਪਰੇਸ਼ਨ ਕਰੋ, ਲੀਗਲੀ ਕੀ ਕਰੋ, ਇਹ ਹੀ ਸਾਰੀ ਐਡਵਾਈਸ ਨਹੀਂ ਹੈ. ਅੱਜ ਕੱਲ੍ਹ ਮੇਰੇ ਕੋਲ ਕਿੰਨੇ ਜ਼ਿਆਦਾ ਸ਼ਾਇਦ ਜਿਹੜੇ ਮੈਂ ਕਈ ਵਾਰੀ ਕਈ ਐਸੇ ਟੋਪਿਕਸ ਹਨ ਜਿਹੜੇ ਮੈਂ ਇੱਥੇ ਲੈ ਕੇ ਨਹੀਂ ਆ ਸਕਦੀ, ਪਰ ਮੇਰੇ ਤੱਕ ਜ਼ਰੂਰ ਪਹੁੰਚਦੇ ਹੈ, ਜਿਹੜੇ ਜਿਹੜੇ ਯੰਗ ਕਿਡਸ ਹੈ ਉਹ ਰਿਲੇਸ਼ਨਸ਼ਿਪਸ ਵਿੱਚ ਹੈਗੇ ਆ, ਔਰ ਉਹਨਾਂ 'ਚੋਂ ਉਹ ਭਾਵੇਂ 6 ਮਹੀਨੇ ਦਾ ਰਿਲੇਸ਼ਨਸ਼ਿਪ ਹੈ, 8 ਮਹੀਨੇ ਦਾ ਰਿਲੇਸ਼ਨਸ਼ਿਪ ਹੈ, 19 ਸਾਲ ਦੇ ਕੁੜੀ, 16-16 ਸਾਲ ਦੀਆਂ ਕੁੜੀਆਂ, ਪਰ ਰਿਲੇਸ਼ਨਸ਼ਿਪ ਐਸਾ ਜਿਵੇਂ ਹਸਬੈਂਡ ਵਾਈਫ ਦਾ ਹੋਏ, ਅਬਿਊਜ਼ ਵੀ ਹੋ ਰਿਹਾ, ਮਤਲਬ ਲੜਾਈ ਵੀ ਹੋ ਰਹੀ ਹੈ, ਫਿਰ ਵੀ ਉਹ ਜਿਸ ਤਰ੍ਹਾਂ ਜਨਾਨੀਆਂ ਵਿਆਹ ਦੇ ਵਿੱਚ ਕਹਿੰਦੇ ਆ ਕਿ ਤੂੰ ਕਿਉਂ ਸਹਿ ਰਹੀ ਹੈ, ਉਹ ਸਮਝ ਨਹੀਂ ਆਉਂਦੀ ਉਹ ਕਿਉਂ ਸਹਿ ਰਹੀਆਂ ਹੁੰਦੀਆਂ, ਜਾਂ ਮੁੰਡਾ ਵੀ ਕਿਸੇ ਪਿੱਛੇ ਯੂ ਨੋ ਟੈਂਟਰਮ ਸਹਿ ਰਿਹਾ ਹੋਏ ਕੁੜੀ ਦੇ, ਕਿਉਂ ਸਹਿ ਰਿਹਾ ਹੁੰਦਾ, ਪਰ ਫਿਰ ਵੀ ਰਿਲੇਸ਼ਨਸ਼ਿਪਸ ਵਿੱਚ ਰਹਿੰਦੇ ਆ. ਸੋ ਇਟਸ ਅ ਵੈਰੀ ਕੰਪਲੀਕੇਟਿਡ, ਰਿਲੇਸ਼ਨਸ਼ਿਪਸ ਆਰ ਨੋਟ ਦੈਟ ਸਿੰਪਲ ਕਿ ਦੂਰੋਂ ਜਿਵੇਂ ਦੇਖੀਏ ਤਾਂ ਅਸੀਂ ਸਮਝ ਸਕੀਏ. ਬਟ ਐਨੀਵੇ, ਲੈਟ ਮੀ ਟੇਕ ਅ ਸ਼ਾਰਟ ਬ੍ਰੇਕ ਐਂਡ ਕਮ ਬੈਕ. ਕਿ ਬੜੀਆਂ ਹੋਰ ਚੀਜ਼ਾਂ ਦੀ ਤਰ੍ਹਾਂ ਅਸੀਂ ਸਾਰੇ ਯੂ ਨੋ ਸਾਡੀ ਸੋਚ ਇੱਕ ਤਰ੍ਹਾਂ ਦੀ ਹੁੰਦੀ ਹੈ, ਅਸੀਂ ਇੱਕ ਤਰ੍ਹਾਂ ਨਾਲ ਜੰਮ ਪਲ ਹੈਗੀ ਹੈ, ਉਹ ਵਾਲਾ ਸੁਸਾਇਟੀ ਦੇਖੀ ਹੈ, ਕਲਚਰ ਡਿਫਰੈਂਸ ਨਹੀਂ ਦੇਖਿਆ. ਸੋ ਰਾਈਟ ਐਂਡ ਰੋਂਗ ਬਾਅਦ ਵਿੱਚ ਦੇਖਾਂਗੇ, ਜਾਂ ਮੇਰਾ ਕਹਿਣ ਦਾ ਭਾਵ ਹੈ ਕਿ ਲੈਟਸ ਨੋਟ ਗੋ ਇਨ ਟੂ ਰਾਈਟ ਐਂਡ ਰੋਂਗ. ਪਰ ਜੋ ਵੀ ਹੈ ਮੈਰਿਜ ਦੇ ਉੱਤੇ, ਮੈਰਿਜ ਇੰਸਟੀਟਿਊਟ ਆਫ ਮੈਰਿਜ ਦੇ ਉੱਤੇ ਕੌਨਫੀਡੈਂਸ ਵੀ ਨਵੀਂ ਜਨਰੇਸ਼ਨ ਦਾ ਘੱਟ ਗਿਆ, ਸੋ ਦੇ ਆਰ ਓਕੇ. ਬਟ ਪੁਆਇੰਟ ਇਹ ਹੈ ਕਿ ਕੋਈ ਵੀ ਰਿਲੇਸ਼ਨਸ਼ਿਪ ਹੈ, ਭਾਵੇਂ ਮੈਰਿਜ ਵਿੱਚ ਹੈਗਾ, ਭਾਵੇਂ ਲਿਵ ਇਨ ਵਿੱਚ ਹੈਗਾ, ਲਿਵ ਇਨ ਇਕੱਠੇ ਵੀ ਨਹੀਂ ਕਰ ਰਹੇ ਪਰ ਤੁਸੀਂ ਰਿਲੇਸ਼ਨਸ਼ਿਪ 'ਚ ਹੋ, ਅਤੇ ਅਗਰ ਉਹ ਪੂਰੀ ਤੁਹਾਡੇ ਯੂ ਨੋ ਇੱਜ਼ਤ ਨਹੀਂ ਮਿਲ ਰਹੀ, ਤੁਹਾਨੂੰ ਬਰਾਬਰ ਦਾ ਇੱਜ਼ਤ ਨਹੀਂ ਮਿਲ ਰਹੀ, ਤਾਂ ਫਿਰ ਕੁਛ ਸੋਚਣਾ ਪਏਗਾ ਆਪਣੇ ਬਾਰੇ ਵੀ ਕਿ ਤੁਸੀਂ ਕੀ ਸੋਚ ਰਹੇ ਹੋ, ਕੀ ਚੀਜ਼ ਦੀ ਕਮੀ ਮਹਿਸੂਸ ਕਰ ਰਹੇ ਹੋ ਜਿਹੜਾ ਕਿ ਤੁਸੀਂ ਉਸ ਰਿਲੇਸ਼ਨਸ਼ਿਪ 'ਚ ਟਿੱਕੇ ਹੋਏ ਹੋ. ਸੋ ਇਹ ਸਾਰੀਆਂ ਚੀਜ਼ਾਂ. ਲੈਟ ਮੀ ਟੇਕ ਅ ਕੁਇਕ ਕਾਲ, ਐਂਡ ਇਸ ਤੋਂ ਪਹਿਲੇ ਕਿ ਮੈਂ ਹੋਰ ਕਾਲ ਲਾਂ, ਅਤੇ ਕੱਲ੍ਹ ਜ਼ਰੂਰ ਜੁੜਨਾ, ਅਸੀਂ ਲਰਨਿੰਗ ਡਿਸਬਿਲਿਟੀਜ਼, ਆਟਿਸਟਿਕ ਕਿਡਸ ਦੇ ਬਾਰੇ ਗੱਲ ਕਰਾਂਗੇ, ਐਕਸਪਰਟ ਆਣਗੇ ਮੇਰੇ ਨਾਲ ਇੱਥੇ, ਐਂਡ ਕਿਸ ਤਰ੍ਹਾਂ ਸਾਨੂੰ ਦਿਖਣਾ ਚਾਹੀਦਾ ਬਚਪਨ ਤੋਂ, ਜਿਵੇਂ ਹੀ ਬੱਚਾ ਪੈਦਾ ਹੁੰਦਾ ਹੈ ਕਿਹੜੀਆਂ ਚੀਜ਼ਾਂ ਹੈ ਜਿਹੜਾ ਧਿਆਨ ਰੱਖਣਾ ਚਾਹੀਦਾ, ਔਰ 3 ਸਾਲ ਦੀ ਉਮਰ ਤੱਕ ਕਈ ਚੀਜ਼ਾਂ ਹੈ ਜਿਹੜੀਆਂ ਅਸੀਂ ਮਿਸ ਨਾ ਕਰੀਏ, ਔਰ ਜੇ ਅਗਰ ਉਹ ਚੀਜ਼ਾਂ ਹੈਗੀਆਂ ਤਾਂ ਸਾਡੇ ਅਵੇਲੇਬਲ ਕੀ ਹੈ, ਹੈਲਪ ਕਿੱਥੋਂ ਅਵੇਲੇਬਲ ਹੈ, ਉਹ ਸਾਰੇ ਦੇ ਬਾਰੇ, ਆਟਿਸਟਿਕ ਕਿਡਸ, ਲਰਨਿੰਗ ਡਿਸਬਿਲਿਟੀਜ਼ ਦੇ ਬਾਰੇ ਗੱਲ ਕਰਾਂਗੇ ਕੱਲ੍ਹ, ਜ਼ਰੂਰ ਜੁੜਿਓ. ਅੱਜ ਵਾਸਤੇ ਮੈਂ ਕੁਇਕਲੀ ਇਹ ਕਾਲ ਲੈਂਦੀ ਹਾਂ. ਹੈਲੋ. ਹੈਲੋ. ਹਾਂਜੀ, ਸਤਿ ਸ਼੍ਰੀ ਅਕਾਲ. ਸਤਿ ਸ਼੍ਰੀ ਅਕਾਲ. ਹਾਂਜੀ, ਕੀ ਕਹਿੰਦੇ ਹੋ, ਕੁਇਕਲੀ ਦੱਸੋ. ਮੈਂ ਕਹਿੰਦਾ ਵੀ ਉਹ ਜਿਹੜੀ ਲੜਕੀ ਦਾ ਆਇਆ ਵਿਆ ਹੈਗਾ, ਉਹ ਵੀ ਮੇਰੇ ਨਾਲ ਉਹਦਾ ਰਹਿਣੀ ਸਹਿਣ ਦਾ ਉਹ ਤਾਂ ਹੈ ਨਹੀਂ ਗਾ, ਅਤੇ ਤੁਸੀਂ ਮੈਂ ਤੁਹਾਨੂੰ ਉਹਦੇ ਐਡਰੈਸ ਦਾ ਪਤਾ ਕਰਕੇ ਦੱਸ ਸਕਦਾ, ਜੇ ਉਹ ਆਪਦਾ ਐਡਰੈਸ ਦੇ ਦੇ ਵੀ ਉਹ ਵਿਆਹਿਆ ਵਿਆ ਕੀ ਕੰਮ ਕਰਦਾ ਇੰਡੀਆ ਦੇ ਵਿੱਚ. ਠੀਕ ਹੈ ਜੀ, ਮੈਂ 15 ਡੇਜ਼ ਸਾਰਾ ਤੁਹਾਨੂੰ ਡਿਟੇਲ ਉਹਦੀ ਦੱਸ ਸਕਦਾ. ਬਹੁਤ ਵਧੀਆ ਜੀ, ਥੈਂਕ ਯੂ ਸੋ ਮਚ. ਇਹਨਾਂ ਨੂੰ ਵੀ ਪੁੱਛ ਲੈਂਦੇ. ਹਾਂਜੀ, ਸਮਾਂ ਹੋਰ ਬਿਲਕੁਲ ਇਜਾਜ਼ਤ ਨਹੀਂ ਦੇ ਰਿਹਾ, ਪਰ ਸਤਵੰਤ ਜੀ ਦਾ ਇੱਕ ਜਿਹੜਾ ਮੈਸੇਜ ਆਇਆ ਮੈਂ ਜ਼ਰੂਰ ਦੱਸਦਾ. ਉਹ ਕਹਿ ਰਹੇ ਉਹਨੂੰ ਜ਼ਰੂਰ ਕਹੋ ਕਿ ਯੂ ਕੈਨ ਹੀਲ ਯੋਰ ਲਾਈਫ ਬਾਏ ਲੂਇਸ ਹੇ, ਇਹ ਜ਼ਰੂਰ ਪੜ੍ਹਨ, ਕਿਉਂਕਿ ਉਹਨਾਂ ਨੂੰ ਵੀ ਲੱਗਦਾ ਹੈ ਕਿ ਕੁਛ ਇਨਸਿਕਿਉਰਿਟੀ ਹੈਗੀ ਆ ਆਪਣੇ ਬਾਰੇ, ਜਿਹੜੀ ਕਿ ਇਸ ਰਿਸ਼ਤੇ ਦੇ ਵਿੱਚ ਉਹਨਾਂ ਨੂੰ ਟਿਕਣ ਨੂੰ ਮਜ਼ਬੂਰ ਕੀਤਾ. 12 ਸਾਲ ਕਹਿ ਰਹੇ ਆ ਨਾ ਕਿ 12 ਸਾਲ ਬਹੁਤ ਦੇ ਦਿੱਤੇ ਇਹਨਾਂ ਨੇ. ਸੋ ਕੋਈ ਜ਼ਰੂਰ ਚੀਜ਼ ਹੈ ਜਿਹੜੀ ਕਿ ਆਪਣੀ ਜਦੋਂ ਅਸੀਂ ਅਨਵਰਦੀ ਸਮਝਦੇ ਹਾਂ, ਆਪਣੇ ਆਪ ਨੂੰ ਇਸ ਕਾਬਿਲ ਨਹੀਂ ਸਮਝਦੇ ਕਿ ਸਾਡੇ ਕੋਲ ਖੁਸ਼ੀਆਂ ਹੋਣ, ਸਾਡੇ ਕੋਲ ਕੋਈ ਬਹੁਤ ਪੂਰੀ ਤਰ੍ਹਾਂ ਪਿਆਰ ਕਰਨ ਵਾਲਾ ਹੋਏ, ਉਹਦੇ ਬਾਰੇ ਸਾਨੂੰ ਪਹਿਲੇ ਆਪਣੀ ਥੋਟਸ, ਆਪਣੀ ਲਾਈਫ ਨੂੰ ਕੁਛ ਜ਼ਰੂਰ ਕਰਨਾ ਪਏਗਾ, ਚੇਂਜਿਸ ਲੈ ਕੇ ਆਉਣੇ ਪੈਣਗੇ. ਉਹਨਾਂ ਦਾ ਕਹਿਣਾ ਹੈ ਸਤਵੰਤ ਜੀ ਦਾ ਕਿ ਬਾਹਰ ਵਾਲੇ ਚੇਂਜਿਸ ਨਾ ਆਟੋਮੈਟਿਕਲੀ ਆ ਜਾਣਗੇ ਜੇ ਤੁਸੀਂ ਆਪਣੇ ਆਪ ਨੂੰ ਵਰਦੀ ਸਮਝ ਕੇ ਕਰੋਗੇ. ਐਂਡ ਇਹਨਾਂ ਨੂੰ ਜ਼ਰੂਰ ਸਾਡੇ ਸਾਰੇ ਗੱਲਬਾਤ ਵੱਲੋਂ ਮੈਸੇਜ ਹੈ ਕਿ ਤੁਸੀਂ ਕਾਬਿਲ ਹੋ, ਤੁਸੀਂ ਪਲੀਜ਼ ਆਪਣੇ ਆਪ ਨੂੰ ਅੰਡਰ ਐਸਟੀਮੇਟ ਨਾ ਕਰੋ, ਐਂਡ ਆਪਣੇ ਆਪ ਨੂੰ ਜਿਹੜਾ ਉੱਚਾ ਚੱਕੋ ਰੱਬ ਦਾ ਨਾਮ ਲੈ ਕੇ, ਉਹ ਤੁਸੀਂ ਰੱਬ ਦੀ ਜੋਤ ਹੈ ਤੁਹਾਡੇ 'ਚ, ਡੂ ਇਟ ਬਿਕੋਜ਼ ਯੂ ਡਿਜ਼ਰਵ ਬੈਟਰ. ਔਰ ਕੋਈ ਉਮਰ ਨਹੀਂ ਹੋਈ ਤੁਹਾਡੀ, ਬਹੁਤ ਲੰਬੀ ਉਮਰ ਪਈ ਹੈ, ਯੂ ਡਿਜ਼ਰਵ ਬੈਟਰ, ਡੂ ਰਾਈਟ ਟੂ ਅਸ ਇੰਡੀਵਿਜੁਅਲੀ ਆਲਸੋ, ਵਿਲ ਗਾਈਡ ਯੂ, ਪਰ ਇਸ 'ਚੋਂ ਨਿਕਲਣਾ ਜ਼ਰੂਰੀ ਹੈ, ਪ੍ਰਾਇਰਟੀਜ਼ ਬਰਾਬਰ ਦੀਆਂ ਨਹੀਂ ਹੈ. ਅੱਜ ਵਾਸਤੇ ਇੰਨਾ ਹੀ, ਜ਼ਰੂਰ ਜੁੜਿਓ ਕੱਲ੍ਹ ਵਾਸਤੇ ਲਰਨਿੰਗ ਡਿਸਬਿਲਿਟੀਜ਼ ਬਾਰੇ ਗੱਲ ਕਰਨ ਵਾਸਤੇ, ਅੱਜ ਵਾਸਤੇ ਇੰਨਾ ਹੀ, ਸਤਿ ਸ਼੍ਰੀ ਅਕਾਲ.